नमस्कार, सत श्री अकाल। तुहाडा सब दा हैलो ग्लोबल पंजाब शो च स्वागत है। अज आपां गल करांगे पंजाब राज विच वधदी अशांति अते बेचैनी बारे। समाज विच इस असंतुष्टा दे की कारण ने, असीं इस मसले ते तुहाडे विचार भी बाकी दर्शकां दे नाल सांझे करांगे। पर उस तो पहलों मैं अज भी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते जे। इस शो के कुछ रिपीट शो भी होंगे ने, जो तुम सिर्फ पुरानी रिकॉर्डिंग ही सुन सकते जे, क्योंकि आप पैचअप नहीं होंगे, तुम सवाल जवाब नहीं कर सकते। जे तुम पुराने शो देखने हो यूट्यूब पर उपलब्ध ने। अज के मसले पर आने तो पहलों मैं दसना चाहना वा कि लुधियाने लागे हसनपुर पिंड सिचुएशन कुछ तनावपूर्ण है। बापू सूरत सिंह खालसा की हालत दिन ब दिन विगड़ रही है और कल उत्थे पुलिस बड़ी वड्डी तादाद दे विच उस पिंड दे विच पहुँच गई। एक तरीके दा उत्थे कर्फ्यू वर्गा माहौल बनया होया वा। पिंड दीआं जिहड़ियां सड़कां वा उहदे सारे उत्थे पुलिस तैनात है और इस मसले ते बहुत संस्थावां वल्लों, सिख संस्थावां वल्लों मुल्क दे विच और बाहरों इस वाकिया दी उत्ते चिंता प्रगटाई जा रही है। कल शाम नूं वर्ल्ड सिख ऑर्गनाइजेशन दे जिहड़े लीगल कौंसल ने बलजीत सिंह बोपर है, उन्होंने भी इहदे एक प्रेस नोट जारी किया वा। असी लगातार इस हसनपुर दे विच जो सिचुएशन इस वेले बनी आ उहदे ते असी अपनी निगाह रखी आ ते तुहानू असी इहदे बारे अपनी खबरां दे विच अपडेट जरूर देंदे रहांगे। हुण अज दा मसला, दो दिन पहलां मोगा दे एक पिंड च 6 लाशां बरामद होईआं ने। इन्हां च एक 80 साल पिंड दा ग्रंथी सी, 2 नौजवान लड़कियां अते बाकी उन्हां लड़कियां दे रिश्तेदार। इह वाकिया ने पिंड दे विच एक तरीके की खलबली जी मचा दित्ती है। इह सब कुछ किवें अते क्यों होया इहदे बारे किसी नूं कुछ पता नहीं। परिवार दे मुखी दा कहना है कि उन्हां ने इस ग्रंथी नूं घर दे विच कोई धार्मिक कारज वास्ते बुलाया सी। जिस वेले उह इह कारज कर रहा सी तां परिवार दे दूसरे मैंबर, परिवार दा मुखी, उहदी वाइफ और होर कुछ मैंबर जिहड़े आ उह इक होर कमरे दे विच सुत्ते पए सीगे। जदों उन्हें सवेरे उठे के वेख्या तो उन्हें वेख्या कि परिवार के 5 मैंबरां के गले कटे हुए सी। शायद उन्होंने पहलों सल्फास दीयां गोलियां वाला प्रसाद खुआ के बेहोश किया गया तो फिर उन्होंने एक तिखे खप्पे नाल उन्होंने वार किए गए। इस तो बाद शायद ये वार करने वाले ग्रंथी ने आप भी सल्फास खा के खुदकुशी कर ली। ये सारा परिवार जिहड़ा सी एक दलित परिवार सी और इत्थे ग्रंथी का जिहड़ा परिवार दे विच आना जाना सी। यह भी किया जा रहा कि यह ग्रंथी 10-12 साल पहलों किसी होर थान तो इस पिंड आया सी। किसी नूं उहदे पिछोकड़ बारे पता नहीं है। कुछ लोग कह रहे भी शायद जलंधर के नेड़ियों कितों वह आया सी। शायद वह तांत्रिक विद्या का दावा भी करता हुंदा सी ते उसने यह कारा कीता, क्यों कीता है और इहदा की कारण है इहदे बारे किसी नूं कोई पता नहीं। ये गुत्थी जिहड़ी आ हाले भी पुलिस ते होर पिंड वाले जिहड़े लोग आ वो सुलझाउण की कोशिश कर रहे हैं। हैरानी की गल यह है कि अजकल दे मॉडर्न जमाने आधुनिक युग दे विच पूरे परिवार के परिवार इहो जिहियां तांत्रिक विचारधारावां दे विच विश्वास रखते हैं। ये बड़ी हैरानी की गल है कि यह सही विद्या यानी प्रॉपर एजुकेशन की कमी करके आ भी लोग तांत्रिक कामों के विश्वास करते हैं या फिर एक समाजिक दिशा की एक डायरेक्शन की साढ़े समाज कमी है। इस बारे असीं तुहाडे विचार भी जानने चाहवांगे। समाज में एक साइंटिफिक टैंपर जिहड़ा वा वह मेरे ख्याल लियाउण दी लोड़ आ। ये किवें इस वेले ये आ सकता वा इहदे बारे आपां सब ने विचार करना वा। इस केस च अफसोस की गल यह है कि यह इंसान जो तांत्रिक ढोंग करता सी, मैं इहनूं कोई तांत्रिक विद्या नहीं कहूँगा, मैं एक तांत्रिक ढोंग कहूँगा, वह अपने आप नूं गुरुद्वारे का ग्रंथी कहिंदा सी और सिख धर्म के आप सारे पता भी इहो जिहे तांत्रिक ढोंग नूं छड्डो उत्थे रसम रिवाज धागे तवीत यानी रिचुअल्स की भी कोई थां नहीं है। पर अफसोस की गल है कि अजकल दे युग दे विच इहो जिहा जिहड़ा काम आ इहो जिहा कर्म कांडवाद जिहड़ा वा, मैं ये वर्ड यूज़ करना चाहुंदा कर्म कांडवाद, मतलब ये जो हो रहा वा ये कोई कोई नॉर्मल चीज़ नहीं है। इस दे बावजूद कि इन्हां दी कोई धार्मिक या बुनियाद इहो जे तांत्रिक काम की एक्चुअली नहीं है। मैं तो इत्थे ये भी कहना चाहूँगा कि साढ़े सियासी धार्मिक समाजिक मुखियां दी एक तरीके की यह असफलता वा भी जे इहोजे काम हाले भी समाज दे विच जे प्रफुल्लित ने। अफसोस की गल यह भी है
कि श्रोमणी गुरुद्वारा प्रबंधक कमेटी वर्गियां संस्थावां होर भी संस्थावां हर धर्म दियां इत्थे संस्थावां बहुत सारियां संस्थावां वा उन्हां दे बावजूद हाले भी लोक जिहड़े आ ओह दिशाहीन ने डायरैक्शनलैस ने और इहो जिहे लोकां दे कोल हाले भी ओह जा रहे आ। बहुत सारे लोग नशे नाल पीड़ित ने अते रोगी ने कई डेरियां जा जा के उत्थे अपनी शांति पीस ऑफ माइंड जिहड़ा वा ओह पालदे आ। पिंडां च हाले भी लोग मैं वेख्या वा पुछां करदे आ ਮੜੀਆਂ 'ਚ ਦੀਵੇ ਬਲਦੇ ਆ। ਅੰਧ ਵਿਸ਼ਵਾਸ ਹਾਲੇ ਵੀ ਉਸੇ ਤਰ੍ਹਾਂ ਹੀ ਕਾਇਮ ਹੈ ਅਤੇ ਅਫਸੋਸ ਦੀ ਗੱਲ ਇਹ ਹੈ ਕਿ ਇਹ ਸਭ ਕੁਝ ਬਾਬਾ ਨਾਨਕ ਅਤੇ ਹੋਰ ਮਹਾਂਪੁਰਖਾਂ ਦੀ ਧਰਤੀ 'ਤੇ ਹੋ ਰਿਹਾ। ਇਸ ਵਾਕਿਆ ਤੋਂ ਇਲਾਵਾ ਵੀ ਇਹ ਦੇਖਿਆ ਗਿਆ ਕਿ ਬਹੁਤ ਸਾਰੇ ਹੋਰ ਵੀ ਇਹੋ ਜਿਹੇ ਚੀਜ਼ ਹੈ ਜਿਹਨਾਂ ਬਾਰੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ ਵੀ ਇਹ ਸਮਾਜ ਦੇ ਵਿੱਚ ਅਸ਼ਾਂਤੀ ਇਹੋ ਜਿਹੀ ਜਿਹੜੀ ਆ ਇਸ ਵੇਲੇ ਬੇਚੈਨੀ ਕਿਉਂ ਆ। ਕੁਝ ਸੱਜਣ ਸਾਡੇ ਨਾਲ ਆਲਰੇਡੀ ਜੁੜ ਗਏ ਆ ਉਹ ਦੇਖਦੇ ਹਾਂ ਕਿ ਉਹ ਇਸ ਮਸਲੇ ਬਾਰੇ ਕੀ ਵਿਚਾਰ ਆਪਣੇ ਰੱਖਣਾ ਚਾਹੁੰਦੇ। ਹੈਲੋ ਹੈਲੋ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਕੁਲਬੀਰ ਜੀ, ਮੇਰਾ ਫੇਵਰੇਟ ਟੌਪਿਕ ਲਾਇਆ ਹੈ ਤੁਸੀਂ ਅੱਜ, ਥੈਂਕ ਯੂ। ਉਹ ਅਫਸੋਸ ਹੈ ਜੀ, ਉਹ ਜਿਹੜਾ ਕੱਲ ਵਾਕਿਆ ਹੋਇਆ ਪਰਸੋਂ ਉਹਦੇ ਕਰਕੇ ਇਸ ਮਸਲੇ ਤੇ ਆਪਾਂ ਨੂੰ ਗੱਲ ਕਰਨੀ ਪਈ। ਆਪਾਂ ਡੇਰਾਵਾਦ ਤੇ ਗੱਲ ਕਰ ਰਹੇ ਹਾਂ ਨਾ? ਨਹੀਂ, ਜਿਹੜਾ ਇਨਫੈਕਟ ਜੋ ਆ ਤਾਂਤਰਿਕ ਢੋਂਗ ਤਾਂਤਰਿਕ ਜਿਹਨੂੰ ਲੋਕ ਕੁਝ ਲੋਕ ਵਿੱਦਿਆ ਵੀ ਮੰਨਦੇ ਆ, ਜੋ ਸਮਾਜ ਦੇ ਵਿੱਚ ਸ਼ਾਂਤੀ ਬੇਚੈਨੀ ਜਿਹੜੀ ਇਸ ਵੇਲੇ ਆਈ ਆ, ਤੁਸੀਂ ਵੇਖਿਆ ਹੀ ਆ ਕਿ ਮੋਗਾ ਦੇ ਨੇੜੇ ਇੱਕ ਪਰਿਵਾਰ ਦੇ 6 ਮੈਂਬਰ ਜਿਹੜੇ ਆ ਉਹ ਮਰੇ ਪਏ ਲੱਭੇ ਸਵੇਰੇ, ਔਰ ਪਤਾ ਲੱਗਾ ਕਿ ਉੱਥੇ ਕੋਈ ਤਾਂਤਰਿਕ ਕੰਮ ਹੋ ਰਿਹਾ ਸੀ ਉੱਥੇ। ਜੀ ਆਪਾਂ ਇਹ ਸਾਰੀ ਗੱਲ ਨੂੰ ਹੈਲੋ ਹਾਂਜੀ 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 ਬਜਾਏ ਸੀ ਆਪਾਂ ਕਿਸੇ ਮਤਲਬ ਗੱਲ ਤੇ ਏਦਾਂ ਉਹਦੇ ਤੇ ਚੱਲੀਏ ਪਾਰਟਿਕੂਲਰ ਕੇਸ ਤੇ। ਜੀ ਇਹ ਜਿਹੜਾ ਡੇਰਾਵਾਦ ਹੈਗਾ ਹਨਾ, ਚਾਹੇ ਉਹ ਕੋਈ ਸੰਤ ਹੈਗਾ, ਚਾਹੇ ਕੋਈ ਤਾਂਤਰਿਕ ਹੈ, ਚਾਹੇ ਕੋਈ ਬਾਬਾ ਕਹਿੰਦਾ ਆਪਣੇ ਆਪ ਨੂੰ ਹਨਾ, ਇਹ ਸਾਰੇ ਜਦੋਂ ਸਾਡੀ ਅਰਦਾਸ ਦੇ ਵਿੱਚ ਆਉਂਦਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਠੀਕ ਆ, ਧਾਰਮਿਕ ਪੱਖੋਂ ਆਪਾਂ ਇਸ ਗੱਲ ਤੇ ਆਈਏ ਤਾਂ ਆਪਾਂ ਨੂੰ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਕਰਨ ਦੀ ਕੀ ਲੋੜ ਹੈਗੀ ਆ। ਦੂਜੀ ਗੱਲ ਇਹ ਹੈਗੀ ਆ, ਜੇ ਸਾਇੰਟੀਫਿਕਲੀ ਆਪਾਂ ਗੱਲ ਕਰੀਏ, ਜਿਹੜੇ ਡਾਕਟਰ ਹੈਗੇ ਆ ਪਹਿਲਾਂ 12 ਜਮਾਤਾਂ ਪੜ੍ਹਦੇ ਆ, ਉਹ ਤੋਂ ਬਾਅਦ 12-12 14-14 ਸਾਲ ਮੈਡੀਕਲ ਕਾਲਜਾਂ ਦੇ ਵਿੱਚ ਲਾਉਂਦੇ ਆ, ਕਈ ਵਾਰ ਲਾਸਟ ਮਿੰਟ ਤੱਕ ਤਾਂ ਉਹ ਨਹੀਂ ਡਾਇਗਨੋਸ ਕਰ ਸਕਦੇ ਜਿਹੜੀਆਂ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ ਹੈਗੀਆਂ। ਤੇ ਜਿਹੜੇ ਇਹ 8-8, 10-10 ਪੜ੍ਹੇ ਹੋਏ ਜਿਹੜੇ ਮਤਲਬ ਚੋਰ ਠੱਗ ਬਦਮਾਸ਼ ਇਹ ਜਿਹੜੇ ਡੇਰੇ ਬਣਾ ਕੇ ਬੈਠ ਗਏ ਆ, ਇਹ ਕੀ ਕਰ ਸਕਦੇ ਆ? ਇਹ ਜਿਹੜੀ ਹਿਊਮਨ ਸਾਈਕੋਲੋਜੀ ਆ, ਜ਼ਿਆਦਾ ਇਹਦੇ ਵਿੱਚ ਜਨਾਨੀਆਂ ਜਿਹੜੀਆਂ ਫਸਦੀਆਂ ਹੈਗੀਆਂ, ਕਿਉਂਕਿ ਉਹ ਇੱਕ ਫਿਜ਼ੀਕਲ ਵੀ ਵੀਕ ਹੁੰਦੀਆਂ, ਮੈਂਟਲੀ ਵੀ ਵੀਕ ਹੁੰਦੀਆਂ, ਉਹ ਇਹਨਾਂ ਚੱਕਰਾਂ 'ਚ ਪੈਂਦੀਆਂ, ਫਿਰ ਆਪਣੇ ਘਰ ਵਾਲਿਆਂ ਨੂੰ ਪਿੱਛੇ ਲਾ ਲੈਂਦੀਆਂ, ਚਲੋ ਜੀ ਉਹ ਸੰਤ ਕੋਲ ਚੱਲੀਏ, ਉਹ ਕੋਲ ਚੱਲੀਏ। ਮਤਲਬ ਦੇਖੋ ਕੁਲਵੀਰ ਕੌਰ ਜੀ, ਮੈਂ ਇਹਦੇ 'ਚ 2 ਗੱਲਾਂ ਕਰਨੀਆਂ ਚਾਹੁੰਦਾ, ਮੈਨੂੰ ਪਤਾ ਵਾ ਤੁਹਾਡੇ ਵਿਚਾਰ ਬੜੇ ਸਪਸ਼ਟ ਆ। ਇੱਕ ਤਾਂ ਲੋਕ ਕਿਉਂ ਜਾਂਦੇ ਆ ਡੇਰਿਆਂ ਕੋਲ, ਕਿਉਂ ਬਾਬਿਆਂ ਕੋਲ ਜਾਂਦੇ ਆ? ਵੈਸੇ ਕਈ ਬਾਬੇ ਜਿਹੜੇ ਆ ਡੇਰੇ ਜਿਹੜੇ ਉਹ ਚੰਗਾ ਕੰਮ ਵੀ ਕਰ ਰਹੇ ਆ, ਲੇਕਿਨ ਬਰੋਡਲੀ ਇਹ ਲੋਕ ਕਿਉਂ ਜਾਂਦੇ ਇਹਨਾਂ ਲੋਕਾਂ ਦੇ ਕੋਲ? ਇਸ ਕਰਕੇ ਕਿਉਂਕਿ ਸਾਡੀਆਂ ਜਿਹੜੀਆਂ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵਾ ਉਹ ਉਹਨਾਂ ਨੂੰ ਕੋਈ ਦਿਸ਼ਾ ਨਹੀਂ ਦੇ ਸਕਦੀਆਂ। ਦੂਸਰਾ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ, ਇਹ ਬਿਲਕੁਲ ਠੀਕ ਹੈ ਕਿ ਸਾਡੀ ਅਰਦਾਸ ਚਾਹੁੰਦਾ ਵੀ ਗੁਰੂ ਮਾਨਿਓ ਗ੍ਰੰਥ, ਲੇਕਿਨ ਅਸੀਂ ਵੀ ਰਿਚੁਅਲਸ ਦੇ ਵਿੱਚ ਅਖੀਰ ਜਿਹੜੇ ਰਿਚੁਅਲਸ ਨੂੰ ਅਸੀਂ ਛੱਡ ਕੇ ਆਏ ਸੀ ਉਹ ਹੀ ਰਿਚੁਅਲਸ ਦੇ ਵਿੱਚ ਅਸੀਂ ਫਿਰ ਪੈ ਗਏ ਹਾਂ। ਆਫਟਰ ਆਲ ਕਿੰਨੇ ਲੋਕ ਜਿਹੜੇ ਆ ਉਹ ਸਾਡੀ ਜਿਹੜੀ ਹੋਲੀ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ, ਉਹਨੂੰ ਪੜ੍ਹ ਕੇ, ਉਹਨੂੰ ਸਮਝ ਕੇ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਉਹਨੂੰ ਉਹਦੀ ਵਰਤੋਂ ਕਰਦੇ ਆ? ਹਾਂਜੀ ਗੁਰਬੀਰ ਕੌਰ ਜੀ। ਹਾਂਜੀ, ਤੇ ਦੂਜੀ ਗੱਲ ਇਹ ਆ ਭਾਜੀ, ਜਦੋਂ ਤੁਸੀਂ ਸਾਇੰਟੀਫਿਕਲੀ ਕਿਸੇ ਮੈਡੀਕਲੀ ਕਿਸੇ ਬਿਮਾਰੀ ਦਾ ਇਲਾਜ ਨਹੀਂ ਕਰ ਸਕਦੇ ਹੈਗੇ ਹਨਾ, ਤੇ ਤੁਸੀਂ ਇਹ ਡੇਰਿਆਂ ਵਾਲੇ ਆ ਜਿਵੇਂ ਤੇਲ ਪਾ ਰਹੇ ਆ, ਇੱਕ ਉੱਥੇ ਜਟਾਣਾ ਹੈਗਾ ਸਾਡੇ ਖਮਾਣੋ ਕੋਲ, ਉੱਥੇ ਦਾਰੂ ਚੜ੍ਹਦੀ ਹੈ ਜੀ, ਫਿਰ ਉਹ ਤੋਂ ਬਾਅਦ ਜਿਹੜੇ ਇਹ ਛੋਟੀ ਉਮਰ ਦੇ 8-8 ਪੜ੍ਹੇ ਪਏ ਜਿਹੜੇ ਹੈਗੇ ਆ ਉਹ ਡੇਰਾਬਾਦੀ ਬਣੇ ਪਏ ਆ, ਉਹਨਾਂ ਨੇ ਸਾਰੀ ਦੁਨੀਆਂ ਹੰਢਾ ਲਈ ਹੈ ਕਿ ਉਹ ਸੰਤ ਬਣ ਗਏ ਹੈਗੇ ਆ। ਸੰਤ ਤਾਂ ਬਣਨ ਲਈ ਬਹੁਤ ਕੁਛ ਕਰਨਾ ਪੈਂਦਾ ਹੈਗਾ, ਜਿਹੜੇ ਲੋਕੀ ਤੁਸੀਂ ਕਹਿੰਦੇ ਆ ਨਾ ਸਮਾਜਿਕ ਕੰਮ ਕਰਦੇ ਆ, ਹੁਣ ਸੰਤ ਰਾੜੇ ਵਾਲੇ ਵੀ ਹੈਗੇ ਆ, ਸੰਤ ਆਪਣੇ ਨਾਨਕ ਸਰ ਵੀ ਸੀਗੇ, ਮਤਲਬ ਜੇ ਤੁਸੀਂ ਸਮਾਜਿਕ ਭਲਾਈ ਦੇ ਕੰਮ ਕਰਦੇ ਹੈਗੇ ਆ, ਦੇਰ ਇਜ਼ ਨਥਿੰਗ ਰੋਂਗ। ਜਿਹੜੇ ਲੋਕੀ ਪੈਰਾਂ ਨੂੰ ਹੱਥ ਲਾਉਂਦੇ ਹੈਗੇ ਆ ਜਾਂ ਸਾਰਾ ਕੁਛ, ਆਪਾਂ ਇਹਦੇ ਖਿਲਾਫ ਹੈਗੇ ਆ? ਤੁਸੀਂ ਸਮਾਜਿਕ ਕੰਮ ਕਰਨੇ ਕਰੋ ਤੁਸੀਂ, ਠੀਕ ਹੈ, ਦੈਟ ਇਜ਼ ਫਾਈਨ, ਪਰ ਜਿਹੜਾ ਤੁਸੀਂ ਮਿਸਲੀਡਿੰਗ ਤੁਸੀਂ ਕੋਨਸੈਪਟ ਹੈਗਾ ਕਿ ਉਹ ਬਾਬੇ ਕੋਲ ਜਾਓ, ਬਾਬੇ ਦੇ ਸੇਬ ਦੇ ਦੇਣਾ, ਬਾਬੇ ਨੂੰ ਤੁਹਾਨੂੰ ਤਬੀਤ ਦੇ ਦੇਣਾ, ਉਹਦੇ ਨਾਲ ਠੀਕ ਹੋ ਜਾਣਾ, ਦੈਟ ਇਜ਼ ਟੋਟਲੀ ਰੋਂਗ।
ਤੁਸੀਂ ਅਰਦਾਸ ਕਰੋ ਗੁਰੂ ਘਰ ਜਾ ਕੇ ਆਪਣੀ, ਜਾਂ ਆਪਣੇ ਮਨ ਚ ਅਰਦਾਸ ਕਰੋ, ਉਹ ਤੇ ਬਾਅਦ ਤੁਸੀਂ ਆਪਣੇ ਕੰਮ ਸਿੱਧੇ ਰੱਖੋ। ਤੁਸੀਂ ਦਿਨ ਭਰ ਤਾਂ ਧੋਖੇ ਧੜੀਆਂ ਕਰਨੀਆਂ, ਜਾ ਕੇ ਵੀਕਲੀ ਜਾ ਕੇ ਗੁਰਦੁਆਰਿਆਂ ਚ ਅਰਦਾਸਾਂ ਕਰਨ ਲੱਗ ਜਾਓ, ਉਹਦੇ ਨਾਲ ਤਾਂ ਤੁਹਾਨੂੰ ਪਤਾ ਵੀ ਜਿਹਾ ਜਿਹਾ ਬੀਜੋਗੇ ਤਿਹਾ ਜਿਹਾ ਵੱਢੋਗੇ, ਉਹ ਤੁਹਾਡੇ ਸਾਹਮਣੇ ਰਿਜ਼ਲਟ ਆ ਹੀ ਜਾਂਦੇ। ਬਿਲਕੁਲ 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 ਕੁਲਵੀਰ ਕੌਰ ਜੀ, ਦੇਖਦੇ ਹਾਂ ਬਾਕੀ ਦਰਸ਼ਕਾਂ ਦਾ ਕੀ ਇਸ ਮਸਲੇ ਬਾਰੇ ਕੀ ਨਜ਼ਰੀਆ ਵਾ। ਕੁਝ ਹੋਰ ਵੀ ਸੱਜਣ ਸਾਡੇ ਨਾਲ ਇਸ ਵੇਲੇ ਜੁੜੇ ਆ। ਹੈਲੋ, ਹੈਲੋ ਸੰਤ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਜਸ ਕਮਰਬੀਰ ਸਿੰਘ ਬੋਲ ਰਿਹਾ। ਹਾਂਜੀ ਹਾਂਜੀ ਜਸ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਤੁਹਾਡਾ ਕੀ ਵਿਚਾਰ ਆ। ਹਾਂਜੀ, ਇਹਦੇ ਉੱਤੇ ਮੈਂ ਤੁਹਾਨੂੰ ਦੋ ਤਿੰਨ ਪੁਆਇੰਟ ਕਰਨੇ, ਤੁਹਾਡੇ ਨਾਲ ਡਿਸਕਸ ਕਰਨੇ ਬੜੀ ਸਾਰੀ ਸੰਗਤ ਦੇ ਨਾਲ। ਨੰਬਰ 1, ਮੈਂ ਤੁਹਾਨੂੰ ਇੱਥੋਂ ਦੀ ਇੱਕ ਇੰਸੀਡੈਂਟ ਦੱਸਾਂ। ਅਮਰੀਕਾ ਦੇ ਵਿੱਚ ਵੇਕੋ ਟੈਕਸਸ ਦੇ ਵਿੱਚ ਇੱਕ ਬੰਦੇ ਨੇ ਆਪਣੇ ਆਪ ਨੂੰ ਡਿਕਲੇਅਰ ਕਰਤਾ ਕਿ ਮੈਂ ਰੱਬ ਦਿਖਾ ਸਕਦਾ ਆ, ਤੇ ਲੋਕੀ ਉਹਨੂੰ ਫਾਲੋ ਕਰਨ ਲੱਗ ਪਏ, ਤੇ ਉਹ FBI ਨੇ ਕੋਈ ਮਤਲਬ ਉੱਥੇ ਤੇ ਇਨਵੈਸਟੀਗੇਸ਼ਨ ਕਰਨੀ ਚਾਹੀ, ਉਹਨੇ ਅੱਗੇ ਰਜਿਸਟ ਕੀਤਾ, ਤੇ ਬੜੀ ਇੱਥੇ ਉਹ ਚੱਕਰ ਚੱਲਿਆ, ਤੇ ਉਹ ਸਾਰਾ ਕੰਮ ਖਤਮ ਕਰ ਦਿੱਤਾ ਇਹਨਾਂ ਨੇ, ਆਪਣਾ ਗੌਰਮੈਂਟ ਨੇ, ਕਿਉਂਕਿ ਗੌਰਮੈਂਟ ਦੇ ਨਾਲ ਉਹਦੀ ਟੱਕਰ ਹੋ ਗਈ ਕਰਦਿਆਂ ਇਨਵੈਸਟੀਗੇਸ਼ਨ ਦੇ ਡਿਊਰਿੰਗ। ਰਾਈਟ, ਸਾਡੇ ਕੀ ਚੀਜ਼ ਕੀ ਆ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜੀ ਡੇਰੇ ਤੇ ਜਾ ਕੇ, ਸਾਡੇ ਦੇਸ਼ ਦਾ ਚੀਫ ਮਿਨਿਸਟਰੀ ਮਿਨਿਸਟਰ ਡੇਰੇ ਤੇ ਜਾ ਕੇ, ਤੇ ਉਹ 8-8, 10-10 ਪੜਿਆਂ ਦੇ ਪੈਰਾਂ ਦੇ ਵਿੱਚ ਸਿਰ ਰੱਖ ਕੇ ਸਿਰਫ ਵੋਟਾਂ ਲੈਣ ਵਾਸਤੇ, ਜਦੋਂ ਲੀਡਰ ਇਹੋ ਜਿਹੇ ਅੱਗੇ ਜਾ ਕੇ ਕਰਦੇ ਨੇ ਨਾ, ਤੇ ਜਿਹੜੀ ਅਨਪੜ੍ਹ ਜਨਤਾ ਨਾ ਪਿੱਛੇ ਭੇਡਾਂ ਵਾਂਗੂ ਉਹ ਤੁਰ ਪੈਂਦੇ ਨੇ। ਪੜ੍ਹੇ ਲਿਖੇ ਵੀ ਜਿਹੜੇ ਨੇ ਨਾ, ਪੜ੍ਹੇ ਲਿਖੇ ਇਸ ਚੀਜ਼ ਦਾ ਜਿਹੜਾ ਨਾ ਉਹ ਪੜ੍ਹੇ ਲਿਖੇ ਜਸਕਮਰ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਜਸਕਮਰ ਜੀ ਮੈਂ ਮਾਫ਼ ਕਰਨਾ ਤੁਹਾਨੂੰ ਕੱਟ ਰਿਹਾ ਵਿੱਚ, ਥੋੜ੍ਹਾ ਜਿਹਾ ਇਹਦੇ 'ਚ ਇੱਕ ਵਿਵਾਦਿਕ ਮਸਲਾ ਵਾ ਵੀ ਲੀਡਰ ਉੱਥੇ ਇਹਨਾਂ ਡੇਰਿਆਂ 'ਤੇ ਜਾਂ ਇਹਨਾਂ ਲੋਕਾਂ ਕੋਲ, ਬਾਬਿਆਂ ਕੋਲ ਜਾਂਦੇ ਆ ਅਤੇ ਫਿਰ ਲੋਕ ਉਹਨਾਂ ਦੇ ਮਗਰ ਤੁਰਦੇ ਆ, ਜਾਂ ਕਿਉਂਕਿ ਲੋਕ ਇਹਨਾਂ ਦੇ ਕੋਲ ਇਹਨਾਂ ਦੇ ਬਹੁਤ ਜ਼ਿਆਦਾ ਮਦਦ 'ਤੇ ਨੇ, ਇਹਨਾਂ ਦੇ ਪਿੱਛੇ ਲੱਗੇ ਆ, ਇਸ ਕਰਕੇ ਲੀਡਰ ਮਜਬੂਰ ਹੋ ਕੇ ਉੱਥੇ ਜਾ ਰਹੇ ਆ, ਇਹ ਵੀ ਇੱਕ ਇਸ਼ੂ ਆ। ਸੰਜੂ ਸਾਹਿਬ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਇਹਨਾਂ ਚੀਜ਼ਾਂ ਨੂੰ ਗੌਰਮੈਂਟ ਖੁਦ ਪ੍ਰਫੁੱਲਿਤ ਕਰਦੀ ਹੈ ਜੀ। ਇਹਨਾਂ ਚੀਜ਼ਾਂ ਦੇ ਲੋਕ ਜਾਂਦੇ ਨੇ, ਲੋਕ ਤਾਂ ਹੈ ਹੀ, ਮਤਲਬ ਮੈਂ ਤੁਹਾਨੂੰ ਦੱਸਦਾ ਇੰਡੀਆ ਦੇ ਵਿੱਚ ਪੜ੍ਹੇ ਲਿਖੇ ਬੇਵਕੂਫ ਬਹੁਤ ਜ਼ਿਆਦਾ ਨੇ ਜੀ, ਮਤਲਬ ਸਾਰੀ ਜਗ੍ਹਾ ਨੇ, ਦੁਨੀਆਂ ਸਾਰੀ 'ਚ ਨੇ, ਪਰ ਇੰਡੀਆ 'ਚ ਤਾਂ ਬਹੁਤ ਜ਼ਿਆਦਾ ਇਸ ਚੀਜ਼ ਦੀ ਨਫ਼ਰੀ ਆ ਕਿ ਪੜ੍ਹ ਲਿਖ ਕੇ ਲੋਕ ਬਹੁਤ ਜ਼ਿਆਦਾ ਬੇਵਕੂਫੀ ਕਰਦੇ ਨੇ ਜੀ। ਇਹ ਨਹੀਂ ਕਿ ਇੱਕ ਧਰਮ ਦੇ, ਮਤਲਬ ਬਹੁਤ ਜ਼ਿਆਦਾ। ਔਰ ਸੈਕੰਡਲੀ ਇਹ ਚੀਜ਼ ਹੈ, ਦੇਖੋ ਮਤਲਬ ਹੁਣ ਮਾਇੰਡ ਨਾ ਕਰ ਜਿਓ, ਮੀਡੀਆ ਜਿਹੜਾ ਆ, ਮੀਡੀਆ ਦੇ ਵਿੱਚ ਬੜੇ ਤਾਂਤਰਿਕਾਂ ਦੀਆਂ ਬੜੀਆਂ ਬੜੀਆਂ ਆਉਂਦੀਆਂ ਨੇ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਿ ਇੱਕ ਬੰਦੇ ਨੂੰ ਮੈਂ ਕਾਲ ਕੀਤੀ, ਉਸ ਬੰਦੇ ਨੂੰ ਮੈਂ ਕਿਹਾ, ਮੈਂ ਵੀ ਚੱਲ ਤੂੰ ਇੱਕ ਮੈਨੂੰ ਗੱਲ ਦੱਸ ਵੀ ਤੂੰ ਕਹਿੰਦਾ ਤੇਰਾ ਆਹ ਕਰਦਾਂਗਾ, ਉਹ ਕਰਦਾਂਗਾ, ਯੇ ਕਰਦਾਂਗਾ, ਵੋ ਕਰਦਾਂਗਾ, ਮੈਂ 96 ਸ਼ੇਰਾਂ ਦੀ ਸਵਾਰੀ ਕੀਤੀ ਹੈ, ਹਾਂਜੀ, ਮੈਂ ਤੈਨੂੰ ਪੈਸੇ ਦੇ ਦੂੰਗਾ ਜੇ ਤੂੰ ਮੇਰਾ ਇੱਕ ਮਸਲਾ ਮਤਲਬ ਹੱਲ ਕਰਦੇ, ਤੂੰ ਮੇਰੀ ਡੇਟ ਆਫ ਬਰਥ ਹੀ ਦੱਸ ਦੇ, ਮੇਰੀ ਡੇਟ ਆਫ ਬਰਥ ਕੀ ਹੈ ਜੀ, ਤੂੰ ਮੇਰਾ ਭਵਿੱਖ ਦੱਸਣਾ, ਤੂੰ ਮੇਰੀ ਡੇਟ ਆਫ ਬਰਥ ਹੀ ਦੱਸ ਦੇ ਵੀ ਮਤਲਬ ਕੀ ਆ, ਤੇ ਮੈਂ ਤੈਨੂੰ ਨਾ ਮਤਲਬ ਪੈਸੇ ਦੇ ਦਾਂਗਾ, ਹਾਂਜੀ ਜੀ ਜੀ। ਉਹ ਇਹ ਚੀਜ਼ ਹੈ ਕਿ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਸਾਨੂੰ ਕੱਢਣ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਅਸੀਂ ਫਿਰ ਇਸੇ ਦੇ ਵਿੱਚ ਹੀ ਗਰਕ ਹੋਈ ਜਾਂਦੇ ਹਾਂ। ਤੇ ਜੇ ਲੀਡਰ ਵੋਟਾਂ ਲੈਣ ਜਾਂਦੇ ਨੇ ਲੋਕਾਂ ਦੀਆਂ, ਦੇ ਸ਼ੁੱਡ ਨਾ ਡੂ, ਕਿਉਂਕਿ ਉਹਨਾਂ ਨੂੰ ਮਿਸਾਲ ਨਹੀਂ ਖਤਮ ਕਾੜੀ ਕਰਨੀ ਚਾਹੀਦੀ ਕਿ ਹਾਂਜੀ ਜੀ ਤੁਸੀਂ ਗਲਤ ਰਾਹੇ ਜਾ ਰਹੇ ਹੋ ਤੇ ਅਸੀਂ ਵੀ ਜਾਣਾ। ਲੀਡਰਾਂ ਦਾ ਫਰਜ਼ ਬਣਦਾ ਆ ਕਿ ਜਿਹੜੀ ਜਨਤਾ ਗੁੰਮਰਾਹ ਹੋ ਰਹੀ ਹੈ ਉਹਨੂੰ ਬਚਾਉਣ, ਨਾ ਕਿ ਉਹਨਾਂ ਨੂੰ ਗਾਂ ਹੋਰ ਗਰਕ ਹੋਣ ਦੇ। ਮੇਰੀ ਜਸਕਮਰ ਜੀ, ਇੱਕ ਵਾਰੀ ਜਥੇਦਾਰ ਗੁਰਚਰਨ ਸਿੰਘ ਟੋਰਾ ਨਾਲ ਇੱਕ ਵਾਰੀ ਮੇਰੀ ਗੱਲ ਇਹਦੇ 'ਤੇ ਹੋਈ। ਮੈਂ ਕਿਹਾ ਵੀ ਤੁਸੀਂ ਜਿਹੜਾ ਡੇਰਾਵਾਦ ਆ ਇਹਦੇ ਖਿਲਾਫ਼ ਕਿਉਂ ਨਹੀਂ ਬੋਲਦੇ? ਉਹ ਕਹਿੰਦੇ ਜੀ ਅਸੀਂ ਸੋਚਿਆ ਸੀ ਇਹਦੇ ਖਿਲਾਫ਼ ਬੋਲਣ ਦਾ, ਪਰ ਕਰੀਏ ਕੀ, ਇਹਨਾਂ ਦੀ ਮਾਨਤਾ ਹੀ ਬੜੀ ਆ, ਇਹਨਾਂ ਦੇ ਮਗਰ ਲੋਕ ਬੜੇ ਲੱਗੇ ਆ, ਔਰ ਜੇ ਅਸੀਂ ਆਪਣੀਆਂ ਕਾਮਯਾਬੀ ਹਾਸਲ ਕਰਨੀ ਆ ਸਿਆਸਤ ਦੇ ਵਿੱਚ ਜਾਂ ਅਸੀਂ ਧਾਰਮਿਕ ਇਲੈਕਸ਼ਨਸ ਦੇ ਵਿੱਚ, ਤੇ ਇਹਨਾਂ ਨੂੰ ਨਾਲ ਲੈ ਕੇ ਤੁਰਨਾ ਪੈਂਦਾ, ਇਹਨਾਂ ਦੇ ਅਸੀਂ ਖਿਲਾਫ਼ ਜਾ ਹੀ ਨਹੀਂ ਸਕਦੇ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਮੇਰੇ ਰਾਧਾ ਸਵਾਮੀਆਂ ਦੇ ਨਾਲ ਰਿਲੇਸ਼ਨ ਨੇ ਜੀ, ਫਰੋਮ ਮਾਈ ਭੂਆ ਜੀ ਵੱਲੋਂ ਜੀ। ਮੈਂ ਵੱਡੇ ਰਾਧਾ ਸਵਾਮੀਆਂ ਦੇ ਘਰ ਜਾ ਕੇ ਕਈ ਵਾਰੀ ਮੈਂ ਉਹਨਾਂ ਦੇ ਨਾਲ ਬੈਠ ਕੇ ਲੰਚ ਖਾਧਾ ਆ ਉੱਥੇ ਜੀ, ਤੇ ਮੈਨੂੰ ਕੋਈ ਉਹਨਾਂ ਦੇ ਵਿੱਚ ਗੁਰੂਆਂ ਵਾਲੀ ਵੀ ਜਿਹੜੀ ਗੁਰੂ ਸਾਹਿਬ ਆਪਣੇ ਗੁਰੂ ਸਾਹਿਬ ਜੋ ਕਹਿੰਦੇ ਨੇ ਨਾ, ਹਾਲਾਂਕਿ ਭੂਆ ਜੀ ਉਹਨਾਂ ਨੂੰ ਮਜ਼ਾਕ ਕਰ ਦਿੰਦੇ ਹੁੰਦੇ ਸੀਗੇ ਮੂੰਹ ਦੇ ਉੱਤੇ, ਐਂਡ ਆਈ ਡੋਂਟ ਫੀਲ ਐਨੀਥਿੰਗ ਕਿ ਉਹ ਕਿਸੇ ਦਾ ਵੀ ਕੋਈ ਵੀ ਭਲਾ ਕਰ ਸਕਦੇ ਨੇ, ਸਿਰਫ ਭੇਡ ਚਾਲ ਹੈ ਸਾਰੀ ਨਾ, ਭੇਡ ਚਾਲ ਹੈ, ਸਿਰਫ ਭੇਡ ਚਾਲ ਹੈ। ਜਸਕਮਰ ਜੀ, ਸਿਰਫ ਭੇਡ ਚਾਲ ਹੈ। ਦੇਖਦੇ ਹਾਂ ਬਾਕੀ ਦਰਸ਼ਕਾਂ ਦਾ ਇਸ ਬਾਰੇ ਕੀ ਵਿਚਾਰ ਆ, ਕੀ ਨਜ਼ਰੀਆ ਵਾ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ ਇਸ ਵੇਲੇ। ਹੈਲੋ, ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਮੈਂ ਰਿਚਮਿੰਟ ਹਿੱਲ ਤੋਂ ਬੋਲਣਾ ਪਿਆ ਜੀ। ਰਿਚਮਿੰਟ ਹਿੱਲ ਤੋਂ ਕੌਣ ਬੋਲ ਰਿਹਾ ਭਾਈ ਸਾਹਿਬ? ਬਾਊ ਸਿੰਘ ਘੋਤੜਾ। ਹਾਂਜੀ ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ?
ਇੱਥੇ ਵੀ ਭਾਜੀ ਸਾਡੀਆਂ ਦੀਆਂ ਜਨਾਨੀਆਂ ਇਹਨਾਂ ਜਿਹੜੇ ਰਿਚਮੈਂਟ ਪੰਡਤਾ ਕੋਲ ਜਾਂਦੀਆਂ ਨੇ ਜੀ। ਅੱਛਾ ਜੀ। ਪੁੱਛਦੀਆਂ ਨੇ ਮੇਰਾ ਬੰਦਾ ਕੀ ਕਰੇਗਾ ਕੀ ਨਹੀਂ, ਇਹ ਸਭ ਕੁਝ ਇਹਨਾਂ ਕੋਲ ਜਾਂਦੀਆਂ ਨੇ ਤੇ ਪੈਸੇ ਦਿੰਦੀਆਂ ਨੇ $100-$500 ਇਹਨਾਂ ਨੂੰ ਜੀ। ਇਹ ਵੀ ਭੇਡ ਚਾਲ ਹੈ ਜੀ ਇੱਥੇ ਕਵੀਨ ਸਿੱਚ। ਬਿਲਕੁਲ ਬਿਲਕੁਲ ਇਹ ਭੇਡ ਚਾਲ ਆ। ਪਰ ਮੈਂ ਇਹ ਵੀ ਦੱਸ ਦਵਾਂ ਵੀ ਇਹ ਜੋ ਅਸੀਂ ਮੋਗੇ 'ਚ ਵੇਖਿਆ ਜੋ ਤੰਤਰਿਕ ਸੋ ਕਾਲ ਢੌਂਗ ਜਾਂ ਵਿੱਦਿਆ ਜੋ ਵੀ ਕਹਿ ਲਓ, ਇਹਦੇ ਕਰਕੇ ਜਿਹੜੀ ਲੋਕਾਂ ਦੀ ਇਨਫੈਕਟ ਸਾਰਾ ਪਰਿਵਾਰ ਹੀ ਇੱਕ ਤਰੀਕੇ ਦਾ ਖਤਮ ਹੋ ਗਿਆ। ਇਸ ਤੋਂ ਇਲਾਵਾ, ਇਸ ਵਾਕਿਆ ਤੋਂ ਇਲਾਵਾ ਵੀ ਇਹ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਇਸ ਵੇਲੇ ਹੋਰ ਵੀ ਸਮਾਜਿਕ ਜਿਹੜੇ ਕਾਰਨਾਂ ਕਰਕੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਤਣਾਅ ਆ, ਬਹੁਤ ਜ਼ਿਆਦਾ ਬੇਚੈਨੀ ਆ। ਕਈ ਸਟੂਡੈਂਟ ਜਿਹੜੇ ਆ ਉਹ ਪੜ੍ਹਾਈ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਖੁਦਕੁਸ਼ੀਆਂ ਕਰ ਰਹੇ ਆ। ਇੱਕ ਲੈਕ ਆਫ ਡਾਇਰੈਕਸ਼ਨ ਸਾਰੇ ਪਾਸੇ ਹੀ ਆ। ਕਈ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਇਸ ਕਰਕੇ ਜਾਨ ਲੈ ਲੈਂਦੇ ਆਪਣੀ। ਕਈ ਨੌਜਵਾਨ ਜਿਹੜੇ ਆ ਰਿਲੇਸ਼ਨਸ਼ਿਪਸ, ਲਵ ਅਫੇਅਰਸ ਜਾਂ ਹੋਰ ਰਿਲੇਸ਼ਨਸ਼ਿਪ ਦੇ ਵਿੱਚ ਜਿਹੜਾ ਪਾੜ ਪੈ ਜਾਂਦਾ ਵਾ ਅਤੇ ਉਹ ਆਪਣੀ ਜਾਨ ਲੈਣੀ ਚਾਹੁੰਦੇ, ਖੁਦਕੁਸ਼ੀ ਕਰ ਲੈਂਦੇ ਆ। ਜ਼ਿਮੀਂਦਾਰਾਂ ਦੀਆਂ ਖੁਦਕੁਸ਼ੀਆਂ ਬਾਰੇ ਤਾਂ ਮੈਨੂੰ ਸ਼ਾਇਦ ਹੋਰ ਕੁਝ ਕਹਿਣ ਦੀ ਲੋੜ ਨਹੀਂ, ਆਪਾਂ ਕਈ ਵਾਰ ਇਹਦੇ ਬਾਰੇ ਵਿਚਾਰ ਕਰ ਲਏ। ਇਹ ਸਾਰੀ ਅਸ਼ਾਂਤੀ ਬੇਚੈਨੀ ਕਿਉਂ ਹੈ, ਕੀ ਇਹਦੇ ਵਾਸਤੇ ਸਾਡੇ ਸਿਆਸੀ ਲੀਡਰਾਂ ਦੀ ਫੇਲੀਅਰ ਆ, ਇਹਦੇ 'ਤੇ ਮੈਂ ਆਪਾਂ ਵਿਚਾਰ ਕਰ ਹੀ ਰਹੇ ਹਾਂ। ਇੱਕ ਨਵੀਂ ਚੀਜ਼ ਜਿਹੜੀ ਦੇਖਣ ਨੂੰ ਆਈ ਹੈ ਅਤੇ ਉਹ ਬਹੁਤ ਮੰਦਭਾਗੀ ਹੈ, ਉਹਨੇ ਵੱਧ ਰਹੀਆਂ ਗੈਂਗ ਵਾਰਸ ਪੰਜਾਬ ਦੇ ਵਿੱਚ। ਬਦਮਾਸ਼ੀ ਜਿਹੜੀ ਆ ਬਹੁਤ ਵੱਧ ਰਹੀ ਆ। ਕੁਝ ਮਹੀਨੇ ਪਹਿਲਾਂ ਹੀ ਤੁਸੀਂ ਇੱਕ ਤਰ੍ਹਾਂ ਦਾ ਇੱਕ ਗੈਂਗਸਟਰ ਹੈ ਜਿਹੜਾ, ਉਹਦਾ ਨਾਂ ਸੀ ਸੁੱਖਾ ਕਾਲਵਾਂ, ਉਹ ਆਪਣੇ ਵਿਰੋਧੀਆਂ ਦੇ ਹੱਥੋਂ ਮਾਰਿਆ ਗਿਆ। ਉਹ ਜਲੰਧਰ ਕਚਹਿਰੀ ਤੋਂ ਪੇਸ਼ੀ ਕਰਕੇ ਭੁਗਤ ਕੇ ਅਤੇ ਫਿਰ ਨਾਭਾ ਜੇਲ੍ਹ ਵਾਪਸ ਲਿਜਾਇਆ ਜਾ ਰਿਹਾ ਸੀ ਜਿਸ ਵੇਲੇ, ਔਰ ਪੁਲਿਸ ਹਿਰਾਸਤ ਸੀ ਜਿਸ ਵੇਲੇ ਉਹਨੂੰ ਗੋਲੀਆਂ ਮਾਰ ਦਿੱਤੀਆਂ। ਪਿਛਲੇ ਹਫ਼ਤੇ ਪੁਲਿਸ ਨੇ ਇੱਕ ਹੋਰ ਬਦਮਾਸ਼ ਯਾਨੀ ਗੈਂਗਸਟਰ ਜੱਗੂ ਭਗਵਾਨਪੁਰੀਆ ਅਤੇ ਉਸਦੇ ਦੋ ਸਾਥੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ। ਕੀ ਇਹ ਗੈਂਗ ਵਾਰਸ ਪੁਲਿਸ ਦੀ ਨਾਕਾਮੀ ਕਰਕੇ ਵੱਧ ਰਹੇ ਆ? ਕੀ ਇਹੋ ਜਿਹੇ ਬੰਦਿਆਂ ਨੂੰ ਸਿਆਸੀ ਲੀਡਰਾਂ ਦੀ ਸ਼ਹਿ ਵਾ? ਕੀ ਇਹਨਾਂ ਨੂੰ ਫਿਲਮਾਂ ਅਤੇ ਗਾਣਿਆਂ ਤੋਂ ਉਤਸ਼ਾਹ ਮਿਲਦਾ ਵਾ? ਇਨਫੈਕਟ ਕਈ ਬਦਮਾਸ਼ਾਂ ਨੇ ਆਪਣੇ ਫੇਸਬੁੱਕ ਅਕਾਊਂਟ ਵੀ ਇਸ ਵੇਲੇ ਬਣਾਏ। ਕੀ ਸੋਸ਼ਲ ਮੀਡੀਆ ਤੋਂ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਉਤਸ਼ਾਹ ਮਿਲਦਾ ਵਾ ਜਾਂ ਇਨਕਰੇਜ ਹੁੰਦੇ ਆ? ਤੁਸੀਂ ਦੱਸੋ ਵੀ ਤੁਹਾਡਾ ਇਸ ਬਾਰੇ ਕੀ ਦ੍ਰਿਸ਼ਟੀਕੋਣ ਆ। ਸੋ ਸਮਾਜ ਦੇ ਵਿੱਚ ਇਹ ਸਿਰਫ ਆਪਾਂ ਕਹੀਏ ਵੀ ਇਹ ਸਿਰਫ ਤੰਤਰਿਕ ਇੱਕ ਇਸ਼ੂ ਆ, ਤਾਂਤਰਿਕ ਟੌਂਗ ਜਾਂ ਤਾਂਤਰਿਕ ਵਿੱਦਿਆ ਜਿਹਨੂੰ ਕੁਝ ਲੋਕ ਕਹਿੰਦੇ, ਇਹ ਇੱਕ ਇਸ਼ੂ ਆ? ਨਹੀਂ, ਮੇਰਾ ਖਿਆਲ ਬੇਚੈਨੀ, ਓਵਰਆਲ ਬੇਚੈਨੀ ਜਿਹੜੀ ਆ ਉਹ ਵੱਧ ਰਹੀ ਆ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੁਲਵੰਤ ਸਿੰਘ ਮੈਰੀਲੈਂਡ ਤੋਂ। ਹਾਂਜੀ ਹਾਂਜੀ ਕੁਲਵੰਤ ਸਿੰਘ ਜੀ, ਵਿਸ਼ਾ ਤੁਸੀਂ ਲੈ ਕੇ ਆਏ ਹੋ ਇਹ ਜਿਹੜੇ ਕਰਮਕਾਂਡੀ ਲੋਕ ਨੇ ਜਾਂ ਇਹਦੇ ਨਾਲ ਹੀ ਡੇਰਾਵਾਦ ਦੀ ਗੱਲ ਜੁੜਦੀ ਆ, ਕਿਉਂਕਿ ਡੇਰਾਵਾਦ ਨੂੰ ਵਧਣ ਵਿੱਚ ਸਰਕਾਰਾਂ, ਸਮੇਂ ਦੀਆਂ ਸਰਕਾਰਾਂ ਦਾ ਤੇ ਖਾਸ ਕਰਕੇ ਧਾਰਮਿਕ ਆਗੂਆਂ ਦਾ ਜਿਹੜਾ ਵਾ ਇਹ ਬੜਾ ਵੱਡਾ ਰੋਲ ਆ ਜੀ। ਆਪਾਂ ਜੇ ਪਿਛਾਂ ਵੱਲ ਜਾਈਏ, ਗੁਰੂ ਗੋਬਿੰਦ ਸਿੰਘ ਨੇ ਸਿੱਖੀ ਸਾਜੀ ਸੀ ਭਈ ਸਿੱਖੀ ਦਾ ਪ੍ਰਚਾਰ ਹੋਵੇ, ਸਿੱਖ ਵਧਣ ਫੁੱਲਣ ਹੋ ਕੀ ਰਿਹਾ ਵਾ ਜੀ। ਅਰਬਾਂ ਖਰਬਾਂ ਰੁਪਈਏ ਦਾ ਬਜਟ ਸਾਡਾ ਸ਼੍ਰੋਮਣੀ ਕਮੇਟੀ ਦਾ ਤੇ ਸਿੱਖੀ ਵਧਾਉਣ ਪੁਲਤ ਕਰਨ ਵਾਲਾ, ਉਹ ਕਿੰਨਾ ਕੁ ਖਰਚ ਕਰ ਰਹੇ ਨੇ? ਜੇ ਕਰ ਰਹੇ ਨੇ ਤੇ ਉਹ ਅਮਲ ਵਿੱਚ ਕਿੰਨਾ ਕੁ ਜਿਹੜਾ ਵਾ ਉਹਦਾ ਰਿਜ਼ਲਟ ਆ ਰਿਹਾ ਵਾ? ਸਿਆਸਤਦਾਨਾਂ ਦਾ ਇਹ ਨੇਚਰ ਆ ਕਿ ਸਾਡੀ ਵੋਟ ਰਾਜਨੀਤੀ ਜਿਹੜੀ ਆ ਇਹਦੇ ਵਿੱਚ ਕੋਈ ਗੁੰਝਣ ਨਾ ਪਏ, ਨਹੀਂ ਤੇ 2 ਸਾਲ ਹੋਣ ਚੱਲੇ ਨੇ ਆਸੂਤੋਸ਼ ਮਰੇ ਨੂੰ, ਡਾਕਟਰ ਉਹਨਾਂ ਨੂੰ ਮਰਿਆ ਕਰਾਰ ਦੇ ਚੁੱਕੇ ਨੇ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ, ਜਿਹੜੀ ਆ ਉਹ ਡੈਡ ਬਾਡੀ ਉਹਦੀ ਪਈ ਆ, ਸ਼ਰਧਾਲੂ ਮੱਥਾ ਟੇਕਦੇ ਨੇ, ਸਿਰਫ ਇਹ ਗੱਲ ਮਰੇ ਨੂੰ ਮੱਥਾ ਟੇਕੀ ਜਾਂਦੇ ਨੇ, ਉਹਦਾ ਕੋਈ ਫੈਸਲਾ ਨਹੀਂ ਹੋ ਰਿਹਾ, ਕੋਰਟਾਂ 'ਚ ਕੇਸ ਚੱਲਿਆ ਗਿਆ, ਉਹ ਕਿਉਂ ਗਿਆ? ਜੇ ਉਦੋਂ ਜਲਦਬਾਜ਼ੀ ਵਿੱਚ ਹੀ ਸਰਕਾਰ ਜਦੋਂ ਡਾਕਟਰਾਂ ਨੇ ਡਿਕਲੇਅਰ ਕਰ ਦਿੱਤਾ ਤੇ ਕੀ ਕਾਰਨ ਆ? ਸਰਕਾਰ ਵੋਟਾਂ ਵੱਲ ਵੇਖੇ, ਉਹਦਾ ਮੁੰਡਾ ਜਾਗ ਪਿਆ, ਉਹਦਾ ਡਰਾਈਵਰ ਜਾਗ ਪਿਆ, ਭਈ ਇਹ ਪੈਸੇ ਪਿੱਛੇ ਇਹਦਾ ਕਤਲ ਕੀਤਾ ਗਿਆ, ਜਾਇਦਾਦ ਪਿੱਛੇ ਕਤਲ ਕੀਤਾ ਗਿਆ, ਇਹ ਸਾਡੀ ਸਰਕਾਰ ਦੀਆਂ ਨਾਕਾਮੀਆਂ ਨੇ। ਉਹ ਧਾਰਮਿਕ ਸਾਡੇ ਜਿਹੜੇ ਅਦਾਰੇ ਨੇ ਡੇਰੇ ਵਧਣ ਫੁੱਲਣ 'ਚ, ਉੱਥੇ ਤਿਲਕ ਮੱਥੇ ਦਵਾਉਣੇ, ਇਹ ਸਾਰਾ ਕੁਝ ਕਰਨਾ, ਇਹ ਅਸਲ ਸਿੱਖੀ ਨੂੰ ਜਿਹੜਾ ਵਾ ਇਹਨਾਂ ਬਿਲਕੁਲ ਨਕਾਰ ਦਿੱਤਾ। ਮੈਂ ਇਹਦੇ 'ਚ ਉਹ ਹੀ ਕਹਾਂਗਾ ਭਈ ਵੱਡਾ ਰੋਲ ਜਿਹੜਾ ਵਾ ਇਹ ਸਰਕਾਰ, ਬਿਲਕੁਲ ਬਿਲਕੁਲ ਵੱਡਾ ਰੋਲ ਸਰਕਾਰ ਦਾ ਵੀ ਆ, ਸਮਾਜਿਕ ਸੰਸਥਾਵਾਂ ਦਾ ਵੀ ਆ, ਧਾਰਮਿਕ ਸੰਸਥਾਵਾਂ ਦੀ ਆ, ਔਰ ਇਹਦੇ 'ਚ ਕਿਸੇ ਹੱਦ ਤੱਕ ਮੇਰੇ ਖਿਆਲ ਕਾਨੂੰਨ ਦੀ ਜਿਹੜੀਆਂ ਕਮੀਆਂ ਪੇਸ਼ੀਆਂ ਵਾ ਉਹ ਵੀ ਨਜ਼ਰ ਆਉਂਦੀਆਂ ਵਾ। ਮੇਰੇ ਖਿਆਲ ਜੋ ਤੁਸੀਂ ਆਸ਼ੂਤੋਸ਼ ਦੀ ਗੱਲ ਕੀਤੀ ਆ, ਜੋ ਵੀ ਕਾਰਨ ਹੋਇਆ ਉਹਨਾਂ ਦੀ ਮੌਤ ਦਾ, ਲੇਕਿਨ ਜੇ ਇੱਕ ਵਾਰੀ ਉਹਨਾਂ ਦੀ ਮੌਤ ਹੋ ਗਈ ਆ
मेरे ख्याल कानून के एक बड़ी क्लीयर स्पष्ट होना चाहिए वा उहदे च कोई धारा होनी चाहिए आ कि कोई दो चार दिन हफ्ता दस दिन कोई कारण होवे जिहदे करके डेड बॉडी जिहड़ी रखी जाए कि कोई परिवार के रिश्तेदार बाहरों आने आ या किसी कारण करके कोई हाली इन्वेस्टिगेशन होनी आ या पुलिस चाहती है कि हाली उहदी क्रिमेशन ना की जाए। इस तों इलावा मेरे ख्याल कानून बड़ा स्पष्ट होना चाहिए वा कि डेड बॉडी जिहड़ी आ इन्ने दिनों तों बाद वह नहीं रखी जा सकती। इनफैक्ट सरकारां मैं हैरान है इस केस दे विच वी कि डिस्ट्रिक्ट एडमिनिस्ट्रेशन ने कोई कार्रवाई नहीं की, उस तो बाद हाईकोर्ट के विच केस गया वा और हाईकोर्ट भी यह अलाउ कर रहा वा कि डेड बॉडी जी एक फ्रीजर के रखी जाए। बिल्कुल मेरे हिसाब ना एक तमाशा वा। आई एम सॉरी जे कुछ लोग उस वर्ग के ना जुड़े आ और उन्होंने लगता वा कि एक वाकई वह समाधि के विच ने, अजकल के युग के कोई फ्रीजर के कोई समाधि पर नहीं बैठ सकता। एक होर सज्जन साढ़े नाल ने, देखते उन्होंने की कहना। हैलो, ਹਾਂਜੀ ਸੰਦੇ ਸਾਹਿਬ, ਸਤਿ ਸ੍ਰੀ ਅਕਾਲ। ਸੁਰਿੰਦਰ ਲਾਲੀ ਅਟਲਾਂਟਾ ਤੋਂ ਬੋਲ ਰਿਹਾ। ਹਾਂਜੀ ਭਾਈ ਸਾਹਿਬ, ਦੱਸੋ ਤੁਹਾਡਾ ਕੀ ਵਿਚਾਰ ਹੈ। ਜਿਹੜਾ ਟਾਪਿਕ ਤੁਸੀਂ ਲੈ ਕੇ ਆਉਂਦਾ, ਬੜੀ ਮੰਦਭਾਗੀ ਘਟਨਾ ਹੋਈ ਆ ਕਿ ਇੱਕ ਤਾਂਤਰਿਕ ਦੇ ਹੱਥੋਂ ਸਾਰਾ ਪਰਿਵਾਰ ਹੀ ਜਿਹੜਾ ਉਹ ਖਤਮ ਹੋ ਗਿਆ ਜੀ। ਪਰ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਆ ਸਾਡੇ ਸਮਾਜ ਦਾ ਤੇ ਉਸ ਤੋਂ ਵੱਡਾ ਰੋਲ ਸਰਕਾਰਾਂ ਦਾ ਇਸ ਤਰ੍ਹਾਂ ਮਿਲਿਆ ਜੁਲਿਆ ਹੁੰਦਾ ਜੀ ਕਿ ਸਰਕਾਰ ਆਪਣੇ ਆਪ ਨੂੰ ਪਾਵਰ 'ਚ ਰੱਖਣ ਲਈ ਬਹੁਤ ਸਾਰੀਆਂ ਏਜੰਸੀਆਂ ਦਾ, ਬਹੁਤ ਸਾਰੀ ਸਮਾਜਿਕ ਤਬਕਿਆਂ ਦਾ ਹਿੱਸਾ ਲੈਂਦੀ ਹੈ ਤੇ ਕੁਛ ਚੀਜ਼ਾਂ ਨੂੰ ਪ੍ਰਮੋਟ ਕਰਦੀ ਹੈ ਆਪਣੇ ਆਪ ਨੂੰ ਤੇ ਕੁਛ ਚੀਜ਼ਾਂ ਨੂੰ ਉਹ ਡਿਮੋਟ ਕਰਦੇ ਨੇ ਆਪਣੇ ਆਪ ਨੂੰ ਪਾਵਰ 'ਚ ਰੱਖਣ ਲਈ ਜੀ। ਇਹ ਸਰਕਾਰ ਦੇ ਪੱਖੋਂ ਉਸ ਚੀਜ਼ ਦਾ ਇੱਕ ਨਤੀਜਾ। ਉਸ ਤੋਂ ਅਗਲੇ ਬਣੇ ਲੈਕ ਆਫ ਡਾਇਰੈਕਸ਼ਨ ਜੀ। ਉਸ ਤੋਂ ਅਗਲੇ ਬਣੇ ਸਾਡੀ ਸਮਾਜ ਦੇ ਵਿੱਚ ਅਨਪੜ੍ਹਤਾ ਜੀ, ਜਿਹੜੀ ਸਮਝ ਦੇ ਲੈਵਲ ਤੋਂ ਬਹੁਤ ਅਲੱਗ ਲੈਵਲ ਤੇ ਖੜੀ ਹੈ ਜਾ ਕੇ। ਬਿਲਕੁਲ ਠੀਕ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਇੱਕ ਸਮਾਜਿਕ ਬੁਰਾਈ ਦੇ ਤੌਰ ਤੇ ਉਤਰੀਆਂ। ਜਿੱਦਾਂ ਤੁਸੀਂ ਗੈਂਗਵਾਰ ਦੀ ਗੱਲ ਕਰ ਰਹੇ ਹੋ, ਗੈਂਗਵਾਰ ਜਿਹੜਾ ਇਹ ਟੋਟਲੀ ਸਰਕਾਰ ਦੀ ਆਪਣੀ ਪ੍ਰੋਡਕਸ਼ਨ ਹੈ। ਆਪਣੀ ਪ੍ਰੋਡਕਸ਼ਨ ਜਾਂ ਵੀਕਨੈਸ ਹੈ ਜੀ, ਪ੍ਰੋਡਕਸ਼ਨ ਕਹਿ ਲਓ ਜਾਂ ਵੀਕਨੈਸ ਆ। ਵੀ ਆਫਟਰ ਆਲ ਇੱਕ ਇੱਕ ਬੰਦਾ ਜਿਹੜਾ ਬਦਮਾਸ਼ੀ ਕਰ ਰਿਹਾ ਵਾ, ਕਿਵੇਂ ਉਹਨੂੰ ਕਾਨੂੰਨ ਜਿਹੜਾ ਵਾ ਉਹਦੇ ਨਾਲ ਡੀਲ ਨਹੀਂ ਕਰ ਸਕਦਾ। ਸੰਧੂ ਸਾਹਿਬ, ਇੱਥੇ ਮੇਰਾ ਥੋੜਾ ਜਿਹਾ ਤੁਹਾਡੇ ਤੋਂ ਡਿਫਰੈਂਟ ਓਪੀਨੀਅਨ ਜੀ। ਡਿਫਰੈਂਟ ਓਪੀਨੀਅਨ ਇਸ ਤਰ੍ਹਾਂ ਮੇਰਾ ਕਿ ਦੇਖੋ, ਅਕਾਲੀ ਦਲ ਦੇ ਵਿੱਚ ਪਿੱਛੇ ਜੇ ਤੁਸੀਂ ਸੁਣਿਆ ਯੂਥ ਵਿੰਗ, ਮੈਂ ਵੀ ਕਿਸੇ ਜ਼ਮਾਨੇ 'ਚ ਯੂਥ ਵਿੰਗ ਵਿੱਚ ਹੁੰਦਾ ਸਾਂ, ਮੈਂ ਜਸਟਿਕ ਯੂਨੀਅਨ ਨੂੰ ਰਿਹਾ ਜੀ। ਤੇ ਉਸ ਸਟਰਕਚਰ ਨੂੰ ਮੈਂ ਅੰਦਰੋਂ ਬਹੁਤ ਚੰਗੀ ਤਰ੍ਹਾਂ ਸਮਝਦਾ ਕਿ ਕਿਸ ਤਰ੍ਹਾਂ ਸਰਕਾਰਾਂ ਸ਼ਹਿ ਦਿੰਦੀਆਂ ਨੇ ਆਪਣੇ ਵਰਕਰਾਂ ਨੂੰ ਕਿ ਉਹ ਕਾਨੂੰਨ ਨੂੰ ਪਿੱਛੇ ਛੱਡ ਕੇ ਜੀ ਤੇ ਲੋਕਾਂ ਨੂੰ ਇੰਪ੍ਰੈਸ ਕਰਨ ਤਾਂ ਕਿ ਲੋਕ ਉਹਨਾਂ ਦੇ ਨਾਲ ਜੁੜਨ ਜੀ। ਜਿਹੜੀ ਇਹ ਇੱਕ ਧਾਰਨਾ ਹੈ ਨਾ, ਉਹ ਕ੍ਰਾਈਮ ਨੂੰ ਜਨਮ ਦਿੰਦੀ ਹੈ। ਤੇ ਉਹਦੇ ਵਿੱਚ ਹੁੰਦਾ ਕੀ ਹੈ ਕਿ ਮਨੁੱਖੀ ਸੁਭਾਅ ਹੈ ਇੱਕ, ਕਿ ਜਦੋਂ ਉਹਨੂੰ ਥੋੜੀ ਜਿਹੀ ਪਾਵਰ ਮਿਲਦੀ ਹੈ ਤੇ ਉਹ ਥੋੜੀ ਜਿਹੀ ਜ਼ਿਆਦਾ ਅਬਿਊਜ਼ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਨਾਲ ਫਿਰ ਗੁੰਡਾ ਅੰਸਰ ਜਿਹੜਾ ਉਹ ਜੁੜ ਜਾਂਦਾ ਤੇ ਇਸੇ ਤਰ੍ਹਾਂ ਉਹ ਜਥੇਬੰਦੀਆਂ ਬਣ ਜਾਂਦੀਆਂ। ਜਦੋਂ ਇੱਕ ਗੁੰਡਾ ਅੰਸਰ ਨੂੰ ਜਥੇਬੰਦਕ ਢਾਂਚਾ ਪ੍ਰੋਵਾਈਡ ਹੋ ਜਾਂਦਾ ਨਾ, ਫਿਰ ਉਸ ਟੋਟਲ ਸੱਤਿਆਨਾਸ਼ ਕਰ ਦਿੰਦਾ। ਬਿਲਕੁਲ ਬਿਲਕੁਲ ਠੀਕ ਹੈ ਵਾਲੇ ਜੀ, ਮੈਂ ਤੁਹਾਨੂੰ ਕੱਟ ਰਿਹਾ ਕਿਉਂਕਿ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਜੋ ਤੁਸੀਂ ਕਹਿ ਰਹੇ ਜੇ ਵੀ ਜਦੋਂ ਇੱਕ ਜਿਹੜਾ ਕੋਈ ਕ੍ਰਿਮੀਨਲ ਆ ਉਹਨੂੰ ਜਥੇਬੰਦਕ ਸ਼ਹਿ ਮਿਲ ਜਾਂਦੀ ਆ, ਉਹਨੂੰ ਢਾਂਚਾ ਮਿਲ ਜਾਂਦਾ ਵਾ, ਉਹਦੇ ਨਾਲ ਉਹ ਜਿਹੜੀ ਕ੍ਰਾਈਮ ਆ ਉਹਨੂੰ ਬੜਾਵਾ ਮਿਲਦਾ ਵਾ, ਉਹਨੂੰ ਸ਼ਹਿ ਮਿਲਦੀ ਆ। ਇਹ ਮਸਲਾ ਅਸੀਂ ਜੋ ਸਮਾਜ ਦੇ ਵਿੱਚ ਬੇਚੈਨੀ ਅਸ਼ਾਂਤੀ ਇਸ ਵੇਲੇ ਨਜ਼ਰ ਆ ਰਹੀ ਆ, ਇਹ ਮਸਲਾ ਇਹਦੇ ਕੀ ਕਾਰਨ ਨੇ, ਇਹ ਮਸਲਾ ਆਪਾਂ ਇਸੇ ਤਰ੍ਹਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਆਪਾਂ ਗੱਲ ਕਰ ਰਹੇ ਹਾਂ ਸਮਾਜ ਦੇ ਵਿੱਚ ਵੱਧ ਰਹੀ ਅਸ਼ਾਂਤੀ ਬੇਚੈਨੀ ਬਾਰੇ। ਇਸ ਅਸੰਤੁਸ਼ਟਤਾ ਦਾ ਕੀ ਕਾਰਨ ਆ, ਇਸ ਨਾਲ ਆਪਾਂ ਕਿਵੇਂ ਨਜਿੱਠਿਆ ਜਾ ਸਕਦਾ ਵਾ, ਕਿਵੇਂ ਆਪਾਂ ਨੂੰ ਇਸ ਨਾਲ ਡੀਲ ਕਰਨਾ ਚਾਹੀਦਾ ਵਾ, ਇਹਦੇ ਵਾਸਤੇ ਜਿਹੜੇ ਸਾਡੇ ਦਰਸ਼ਕ ਜੁੜੇ ਨੇ ਉਹਨਾਂ ਦੇ ਅਸੀਂ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਸੁਖਾਲ ਸਿੰਘ ਬੋਲ ਰਿਹਾ ਜੀ, ਕੈਲੀਫੋਰਨੀਆ ਤੋਂ। ਹਾਂਜੀ ਭਾਈ ਸਾਹਿਬ, ਹਾਂਜੀ ਦੱਸੋ ਕੀ ਵਿਚਾਰ ਨੇ ਤੁਹਾਡੇ। ਮੈਂ ਇਸ ਨੂੰ ਥੋੜਾ ਜਿਹਾ ਕਿਸੇ ਹੋਰ ਨਜ਼ਰੀਏ ਤੋਂ ਲਵਾਂਗਾ ਜੀ। ਇਹ ਜੋ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਜੋ ਸਮਾਜਿਕ ਨਾਮ ਬਰਾਬਰੀ ਸੀ ਜੀ, ਜੋ ਵਹਿਮ ਭਰਮ ਸੀ ਜੋ ਵੀ ਸੀ, ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਖਿਲਾਫ਼ ਜੋ ਇਨਕਲਾਬ ਛੇੜਿਆ ਸੀ ਜੀ, ਕਿਰਤ ਕਰੋ ਵੰਡ ਕੇ ਛਕੋ ਤੇ ਉਸ ਮਾਲਕ ਜਿਹਨੇ ਸਾਨੂੰ ਪੈਦਾ ਕੀਤਾ ਉਹਦਾ ਨਾਂ ਜਪੋ ਜੀ। ਇਸ ਮੈਸੇਜ ਨੇ ਜਦੋਂ ਲੋਕਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਦਿੱਤਾ, ਲੋਕਾਂ ਨੂੰ ਸਮਝ ਆਈ ਤਾਂ ਬਹੁਤ ਸਾਰੇ ਲੋਕ ਇਹਦੇ ਵਿੱਚ ਜੁੜ ਗਏ ਜੀ। ਤੇ ਜਿਹੜੇ ਪੁਰਾਣੇ ਵੱਡੇ ਧਰਮ ਸੀ ਉਹ ਨਹੀਂ ਚਾਹੁੰਦੇ ਸੀ ਕਿ ਇਹ ਚੀਜ਼ ਜਿਹੜੀ ਹੈ ਗੁਰੂ ਨਾਨਕ ਪਾਤਸ਼ਾਹ ਦਾ ਜੋ ਮੈਸੇਜ ਹੈ ਲੋਕਾਂ ਤੱਕ ਜਾਏ ਜੀ। ਥੋੜ੍ਹੀ ਦੇਰ ਤੱਕ ਉਹ ਚੱਲਿਆ, ਪਰ ਜਦੋਂ 1947 ਤੋਂ ਬਾਅਦ ਫਿਰ ਇਹ ਚੀਜ਼ ਜਿਹੜੀ ਸੀ ਬਹੁ ਗਿਣਤੀ ਦੇ ਹੱਥ ਵਿੱਚ ਪਾਵਰ ਆ ਗਈ ਜੀ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਇਸ ਮੈਸੇਜ ਨੂੰ ਤਾਰ ਤਾਰ ਕਰਨ ਲਈ ਇਹ ਸਾਰੇ ਜਿਹੜੀ ਜਿੰਨੇ ਵੀ ਚੀਜ਼ਾਂ ਨੇ ਇਹ ਉਹਦੇ ਖਿਲਾਫ਼ ਸਿਰਫ਼ ਤੇ ਸਿਰਫ਼ ਇੱਕੋ ਹੀ ਇਹਦਾ
ਮੇਰੇ ਕੋਲ ਜਵਾਬ ਆ ਕਿ ਗੁਰੂ ਨਾਨਕ ਪਾਤਸ਼ਾਹ ਦੇ ਮੈਸੇਜ ਨੂੰ ਤਾਰ ਤਾਰ ਕਰਨਾ ਤਾਂ ਕਿ ਸੋ ਬਾਕੀ ਜਿਹੜੇ ਡੇਰੇ ਆ ਫਿਰ ਹੌਲੀ ਹੌਲੀ ਜਿਹੜੀ ਆ ਅੱਜ ਦੀ ਜਿਹੜੀ ਹੈਗੀ ਆ ਜੋ ਕੀ ਕਹਾਣੀ ਹੈ ਉਹ ਇਹ ਆ ਕਿ ਫਿਰ ਉਹ ਵੋਟਾਂ ਤੱਕ ਚਲੀ ਗਈ ਵੋਟਾਂ ਦੀ ਹਾਲਾਤ ਬਣ ਗਈ ਅਤੇ ਫਿਰ ਉਹਦੇ ਪਰ ਤੁਸੀਂ ਇਹ ਦੱਸੋ ਕਿ ਜੋ ਗੁਰੂ ਨਾਨਕ ਪਾਤਸ਼ਾਹ ਦਾ ਜੋ ਮੈਸੇਜ ਸੀ ਉਸ ਵੱਲ ਨੂੰ ਸਮਾਜ ਨੂੰ ਦੁਬਾਰਾ ਕਿਵੇਂ ਲਿਜਾਇਆ ਜਾ ਸਕਦਾ ਇਹ ਇਸ ਲਈ ਇਸ ਤਰ੍ਹਾਂ ਲਿਜਾਇਆ ਜਾ ਸਕਦਾ ਸੰਧੂ ਸਾਹਿਬ ਮੈਂ ਕੋਈ ਬਹੁਤ ਵਿਦਵਾਨ ਨਹੀਂ ਤੁਸੀਂ ਬਹੁਤ ਅੱਛੇ ਵਿਦਵਾਨ ਹੋ ਇਹ ਸਭ ਨੂੰ ਸਪਸ਼ਟ ਆ ਕਿ ਜੇ ਕੋਈ ਡਾਕਟਰ ਬਣਨਾ ਚਾਹੁੰਦਾ ਇੰਜੀਨੀਅਰ ਬਣਨਾ ਚਾਹੁੰਦਾ ਸਾਇੰਟਿਸਟ ਬਣਨਾ ਚਾਹੁੰਦਾ ਤੁਸੀਂ ਜਰਨਲਿਸਟ ਬਣੇ ਹੋ ਤੁਸੀਂ ਸਟੱਡੀ ਕੀਤੀ ਹੈ ਪੜ੍ਹਾਈ ਕੀਤੀ ਹੈ ਜੀ ਐਵੇਂ ਨਹੀਂ ਬਣ ਗਏ ਗੁਰੂ ਨਾਨਕ ਸਾਹਿਬ ਦੇ ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਸਿਧਾਂਤ ਸ਼ੁਰੂ ਕੀਤਾ ਸੀ ਇਹਨੂੰ ਤੁਹਾਡੇ ਸਾਹਮਣੇ ਆ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਹੋਂਦ ਵਿੱਚ ਆਏ ਅਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਦੇਣੀ ਪਈ ਪਰ ਅੱਜ ਦੇ ਜੋ ਮੌਜੂਦਾ ਹਾਲਾਤ ਆ 100 ਚੋਂ 95 ਗੁਰਦੁਆਰਿਆਂ ਦੇ ਜਿਹੜੇ ਪਾਠੀ ਹੈ ਜਿਹਨਾਂ ਨੂੰ ਗ੍ਰੰਥੀ ਕਹਿੰਦੇ 100 ਚੋਂ 95 ਮੈਂ ਗਰੰਟੀ ਕਰਦਾ ਗਲਤ ਪਾਠ ਕਰਦੇ ਆ ਜੀ ਸਮਝਾਉਣਾ ਤਾਂ ਦੂਰ ਦੀ ਗੱਲ ਆ ਕਿਸੇ ਨੂੰ ਸਮਝਾਉਣਾ ਕੀ ਹੈ ਗੁਰੂ ਨਾਨਕ ਸਾਹਿਬ ਦਾ ਮੈਸੇਜ ਕਿਸੇ ਨੂੰ ਸੋ ਇਹਦੇ ਲਈ ਸਾਨੂੰ ਤੁਹਾਡੇ ਵਰਗੇ ਸਾਰੇ ਹਰ ਮੀਡੀਆ ਨੂੰ ਹਰ ਇੱਕ ਨੂੰ ਗੁਰੂ ਨਾਨਕ ਸਾਹਿਬ ਦੇ ਇਸ ਮੈਸੇਜ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਇਹਦੇ 'ਤੇ ਲੱਗੀਆਂ ਕੁਝ ਪਾਬੰਦੀਆਂ ਨੂੰ ਹਟਾ ਕੇ ਜਿਹੜੀਆਂ ਅੱਜ ਮਰਿਆਦਾ ਦੇ ਨਾਂ ਥੱਲੇ ਬਹੁਤ ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਗਈਆਂ ਨੇ ਇਹਨਾਂ ਨੂੰ ਹਟਾ ਕੇ ਗੁਰੂ ਨਾਨਕ ਸਾਹਿਬ ਦੇ ਮੈਸੇਜ ਨੂੰ ਪੜ੍ਹਨ ਦੀ ਅਤੇ ਅੱਗੇ ਕਿਸੇ ਨੂੰ ਦੱਸਣ ਦੀ ਲੋੜ ਆ ਬਿਲਕੁਲ ਠੀਕ ਹੈ ਮੇਰਾ ਖਿਆਲ ਇੱਕ ਬੜਾ ਇੰਪੋਰਟੈਂਟ ਪੁਆਇੰਟ ਤੁਹਾਡੀ ਗੱਲ 'ਚੋਂ ਨਿਕਲ ਕੇ ਆਇਆ ਵਾ ਐਜੂਕੇਸ਼ਨ ਦੀ ਮਹੱਤਤਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿੰਨੀ ਆ ਸੋ ਮੇਰਾ ਖਿਆਲ ਆ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ ਸਮਾਜਿਕ ਸੰਸਥਾਵਾਂ ਵਾ ਉੱਥੇ ਸਾਨੂੰ ਜਿਹੜੇ ਸਾਡੇ ਰਿਲੀਜੀਅਸ ਅਤੇ ਸਮਾਜਿਕ ਪ੍ਰੀਚਰ ਆ ਜਿਹੜੇ ਮੇਰਾ ਖਿਆਲ ਉੱਥੇ ਵੀ ਐਜੂਕੇਸ਼ਨ ਦੀ ਲੋੜ ਆ ਸੋ ਮੇਰੇ ਖਿਆਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਜਿਹੜੀਆਂ ਹੋਰ ਸੰਸਥਾਵਾਂ ਵਾ ਉਹਨਾਂ ਨੂੰ ਚਾਹੀਦਾ ਵਾ ਕਿ ਉਹ ਮੇਰੇ ਖਿਆਲ ਜਿਹੜੇ ਸਾਡੇ ਗ੍ਰੰਥੀ ਸਾਹਿਬਾਨ ਆ ਉਹਨਾਂ ਦੀਆਂ ਵੀ ਕੋਈ ਕੁਆਲੀਫਿਕੇਸ਼ਨਸ ਉਹਨਾਂ ਦੀ ਕੋਈ ਟ੍ਰੇਨਿੰਗ ਉਹਨਾਂ ਦੀ ਕੋਈ ਓਰੀਐਂਟੇਸ਼ਨ ਵਿਚਾਰਧਾਰਾ ਦੇ ਉੱਤੇ ਵੀ ਕੰਮ ਕਰਨ ਦੇਖੋ ਇਹ ਜਿਹੜਾ ਬੰਦਾ ਵਾ ਸ਼ਾਇਦ ਜਿਹੜਾ ਤਾਂਤਰਿਕ ਕੰਮ ਕਰ ਰਿਹਾ ਸੀ ਉੱਥੇ ਟੌਂਗ ਵਿੱਚ ਆ ਰਿਹਾ ਸੀਗਾ ਉਹ ਕਹਿਣ ਨੂੰ ਇਹ ਗ੍ਰੰਥੀ ਸੀ ਪਿੰਡ ਦਾ ਪਰ ਕਿਹੋ ਜਿਹਾ ਗ੍ਰੰਥੀ ਸੀਗਾ ਜਿਹਨੇ ਅਖੀਰ ਆਹ ਵਾਕਾਰਾ ਕਰਤਾ ਸੋ ਇਸ ਕਰਕੇ ਮੇਰੇ ਖਿਆਲ ਸਾਡੀਆਂ ਬਹੁਤ ਜ਼ਿੰਮੇਵਾਰੀ ਸਾਡੀਆਂ ਇਹ ਧਾਰਮਿਕ ਸੰਸਥਾਵਾਂ ਜਿਹੜੇ ਲੋਕ ਚਲਾ ਰਹੇ ਆ ਉਹਨਾਂ ਦੀ ਵੀ ਬਣ ਜਾਂਦੀ ਹੈ ਬਹੁਤ ਮਿਹਰਬਾਨੀ ਇੱਕ ਹੋਰ ਸੱਜਣ ਨੇ ਸਾਡੇ ਨਾਲ ਦੇਖਦੇ ਹਾਂ ਉਹਨਾਂ ਦੀ ਇਸ ਮਸਲੇ 'ਤੇ ਕੀ ਉਹਨਾਂ ਦਾ ਦ੍ਰਿਸ਼ਟੀਕੋਣ ਹੈ ਹੈਲੋ ਹਾਂਜੀ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਪ੍ਰਗਟ ਜੀ ਇਹਦੇ 'ਚ ਇੱਕ ਕਾਰਨ ਨਹੀਂ ਗਾ ਚਾਰ ਕਾਰਨ ਮੇਜਰ ਆ ਜੀ ਜੀ ਧਾਰਮਿਕ ਸਮਾਜਿਕ ਰਾਜਨੀਤਿਕ ਅਤੇ ਆਰਥਿਕ ਜੀ ਸਮਾਜ ਪਿੰਡ 'ਚ ਕੋਈ ਗਲਤ ਅਨਸਰ ਆਉਂਦਾ ਸੀ ਤੇ ਸਾਰਾ ਪਿੰਡ ਉਹਨੂੰ ਪੈ ਜਾਂਦਾ ਸੀ ਤੇ ਉੱਥੇ ਨਿਗਾਹ ਰੱਖਦਾ ਸੀ ਇਹ ਪੱਖ ਮਾੜਾ ਹੋ ਗਿਆ ਸਮਾਜ ਦਾ ਜੀ ਰਾਜਨੀਤਿਕ ਤੇ ਆਂਦੇ ਜੋ ਮਰਜ਼ੀ ਕਰੋ ਸਾਨੂੰ ਵੋਟਾਂ ਚਾਹੀਦੀਆਂ ਤੇ ਧਰਮ ਦੇ ਨਾਂ ਦੇ ਵੰਡੀਆਂ ਪੈ ਗਈਆਂ ਗੁਰਦੁਆਰਿਆਂ ਦੀਆਂ ਪਿੰਡ ਪਿੰਡ 'ਚ ਇਹ ਵੀ ਰਵੀਦਾਸੀਆਂ ਦਾ ਸ਼ਾਇਦ ਗੁਰਦੁਆਰਾ ਸੀਗਾ ਜੀ ਤੇ ਸਾਡੇ ਪਿੰਡ ਵੀ ਮਜ਼ਹਬੀ ਸਿੰਘਾਂ ਦੇ ਗੁਰਦੁਆਰੇ ਵੱਖਰੇ ਆ ਉਹਨਾਂ ਨੂੰ ਕੋਈ ਆਮਦਨ ਨਹੀਂ ਹੁੰਦੀ ਜੱਟਾਂ ਦੇ ਗੁਰਦੁਆਰੇ 35-35 ਕਿੱਲੇ ਸਾਡੇ ਪਿੰਡ ਜ਼ਮੀਨ ਆ ਨਾ ਉਹਦੀ ਆਮਦਨ ਹੁੰਦੀ ਤਾਂ ਲੜਾਈ ਆ ਛੋਟੇ ਗੁਰਦੁਆਰਿਆਂ 'ਚ ਕੋਈ ਆਮਦਨ ਨਹੀਂ ਗੀ ਗੁਰਦੁਆਰੇ ਖੁੱਲ ਗਏ ਆ ਉੱਥੇ ਇਹੋ ਜਿਹੇ ਘਸੇਪਿੱਟੇ ਹੱਥ ਵੇਖਣ ਵਾਲੇ ਆਣ ਕੇ ਬਹਿ ਗਏ ਆ ਭਾਈ ਜਿਹੜੇ ਬਾਬੇ ਬਣ ਕੇ ਤੇ ਉਹਨਾਂ ਇਹੋ ਹੀ ਕੰਮ ਕਰਦੇ ਉੱਥੇ ਵੀ ਸਾਡੇ ਪਿੰਡ ਵੀ ਲੜਾਈ ਪਈ ਹੋਈ ਸੀ ਵੀ ਇੱਕ ਪਾਰਟੀ ਉਹ ਮਜ਼ਹਬੀਆਂ ਦੀ ਆਉਂਦੀ ਇਹਨੂੰ ਕੱਢਣਾ ਮਾੜਾ ਬੜਾ ਦੂਜੇ ਪਿੰਡ ਦੇ ਉਹਦੀ ਸਪੋਰਟ ਕਰਦੇ ਜਿਹੜੇ ਗਲਤ ਅਨਸਰ ਹੀ ਬਿਲਕੁਲ ਠੀਕ ਹੈ ਮੇਰੇ ਖਿਆਲ ਇੱਕ ਵੱਡਾ ਮਸਲਾ ਜਿਹੜਾ ਵਾ ਜਿਹੜਾ ਹੁਣ ਤੱਕ ਨਹੀਂ ਸੀ ਆਇਆ ਜਿਹੜਾ ਤੁਸੀਂ ਗੱਲ ਕੀਤੀ ਆ ਆਰਥਿਕ ਕਾਰਨ ਜਿਹੜੇ ਆ ਨਾ ਉਹਨਾਂ 'ਤੇ ਸਾਨੂੰ ਸਮਝਣ ਦੀ ਲੋੜ ਆ ਬਹੁਤ ਸਾਰੇ ਆਫਟਰਆਲ ਡੇਰਾਵਾਦ ਵੀ ਜੇ ਪ੍ਰਫੁੱਲਿਤ ਹੋ ਰਿਹਾ ਤਾਂ ਉਹ ਆਰਥਿਕ ਲੋਕਾਂ ਦੀ ਹਾਲਤ ਕਰਕੇ ਹੋ ਰਿਹਾ ਬਹੁਤ ਸਾਰੇ ਜਿਹੜੇ ਦਲਿਤ ਪਰਿਵਾਰਾਂ ਦੇ ਲੋਕ ਨੇ ਜਿਹੜੇ ਆਰਥਿਕ ਤੌਰ 'ਤੇ ਕਮਜ਼ੋਰ ਨੇ ਉਹ ਇਹਨਾਂ ਪਾਸੇ ਜਾਂਦੇ ਆ ਇਸ ਕੇਸ ਦੇ ਵਿੱਚ ਵੀ ਤੁਸੀਂ ਵੇਖੋ ਇਹ ਜਿਹੜਾ ਸਾਰਾ ਪਰਿਵਾਰ ਮਾਰਿਆ ਗਿਆ ਵਾ ਇੱਕ ਦਲਿਤ ਪਰਿਵਾਰ ਸੀ ਔਰ ਇਹੋ ਹੀ ਇਹਨਾਂ ਦੇ ਗੱਲਾਂ ਦੇ ਵਿੱਚ ਆ ਗਿਆ ਇਸ ਗ੍ਰੰਥੀ ਦੀਆਂ ਗੱਲਾਂ ਦੇ ਵਿੱਚ ਔਰ ਸ਼ਾਇਦ ਉਹਨੂੰ ਉਹ ਬੁਲਾਉਂਦਾ ਸੀ ਲਗਾਤਾਰ ਇਹ ਗ੍ਰੰਥੀ ਉਸ ਘਰ 'ਚ ਆਉਂਦਾ ਰਹਿੰਦਾ ਸੀ ਔਰ ਪਤਾ ਨਹੀਂ ਪਾਠ ਦੇ ਨਾਂ 'ਤੇ ਕਹਿੰਦਾ ਤਾਂ ਸੀਗਾ ਵੀ ਪਾਠ ਕਰਨ ਆਉਂਦਾ ਉੱਥੇ ਪਰ ਉਹ ਕਿਹੜੇ ਕਿਹੜੇ ਉੱਥੇ ਕੰਮ ਕਰਦਾ ਸੀ ਜਾਂ ਕਰਾਉਂਦਾ ਸੀ ਸੋ ਆਰਥਿਕ ਕਾਰਨ ਜਿਹੜਾ ਵਾ ਇਹ ਬਹੁਤ ਵੱਡਾ ਕਾਰਨ ਆ ਔਰ ਇਹਦੇ ਵਾਸਤੇ ਮੇਰੇ ਖਿਆਲ ਸਾਡੇ ਸਿਆਸੀ ਲੀਡਰ ਸਮਾਜ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਲੋਕਾਂ ਦੀ ਆਰਥਿਕ ਦਿਸ਼ਾ ਆਰਥਿਕ ਹਾਲਤ ਕੀ ਆ ਅੱਜ ਜਿਹੜੀਆਂ ਤੁਸੀਂ ਫੋਟੋ ਵੇਖ ਰਹੇ ਜੇ ਦੇਖੋ ਪਿੰਡ ਦੀ ਇੱਥੇ ਆਰਥਿਕ ਹਾਲਤ ਕੀ ਦਿਸ਼ਾ ਵਾ ਬੜੀ ਅਫਸੋਸ ਦੀ ਗੱਲ ਆ ਵੀ ਇਹੋ ਜਿਹੀ ਅੱਜ ਕੱਲ੍ਹ ਦੇ ਆਲਮੋਸਟ 65-70 ਸਾਲ ਹੋ ਗਏ ਸਾਡੀ ਆਜ਼ਾਦੀ ਤੋਂ ਬਾਅਦ ਹਾਲੀ ਵੀ ਪਿੰਡਾਂ ਦੀ ਹਾਲਤ ਜਿਹੜੀ ਆ ਉਹ ਅੱਗੇ ਨਾਲੋਂ ਬਿਹਤਰ ਤਾਂ ਕੀ ਹੋਣੀ ਆ ਬਦਤਰ ਹੋ ਰਹੀ ਆ ਇੱਕ ਹੋਰ ਸੱਜਣ ਸਾਡੇ ਨਾਲ ਨੇ ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ ਹੈਲੋ ਸਤਿ ਸ਼੍ਰੀ ਅਕਾਲ ਜੀ ਮੈਂ ਸੁਖਬੀਰ ਬੋਲ ਰਿਹਾ ਹਾਂਜੀ ਸੁਖਬੀਰ ਜੀ
ਅੱਜ ਦੇ ਮੁੱਦੇ ਦੇ ਵਿੱਚ ਕਈ ਪਹਿਲੂ ਨੇ ਇਹਦੇ ਜੀ। ਇੱਕ ਤਾਂ ਹੈਗਾ ਕਿ ਗੈਂਗਵਾਰ ਦਾ ਜੀ, ਇਹ ਲੱਗਦਾ ਕਿ ਗੈਂਗਵਾਰ ਜਿਹੜੀ ਅਸਲੀ ਹੈਗੀ ਕਨੈਕਟਡ ਇਹ ਡਰੱਗਸ ਦੇ ਨਾਲ ਕਨੈਕਟਡ ਹੈਗੀ ਆ, ਰਾਈਟ। ਤੇ ਇਹ ਵੀ ਜਿਹੜਾ ਹੈਗਾ ਕਿ ਜਿਹੜਾ ਪ੍ਰੋਗਰੈਸ ਹੈਗੀ ਆ ਇਹ ਇੰਪੋਰਟ ਕੀਤੀ ਜਾਂਦੀ ਹੈਗੀ ਆ ਅਮੈਰੀਕਾ ਤੋਂ, ਰਾਈਟ, ਕੈਨੇਡਾ ਤੋਂ ਨਹੀਂ, ਨਹੀਂ ਯੂ ਐਸ ਏ ਤੋਂ ਨਹੀਂ, ਪਰ ਇਹ ਮੈਕਸੀਕੋ ਵੀ ਜਿਹੜਾ ਉਹਨੂੰ ਵੀ ਨੌਰਥ ਅਮੈਰੀਕਾ ਕਹਿੰਦੇ ਆ, ਇਹ ਉੱਥੋਂ ਇੰਪੋਰਟ ਕੀਤੀ ਜਾ ਰਹੀ। ਅੱਜ ਕੱਲ੍ਹ ਤੇ ਤੁਹਾਡੇ ਵੈਨਕੂਵਰ ਦੇ ਵਿੱਚ ਬਥੇਰੀਆਂ ਗੈਂਗ ਵਾਰਸ ਹੈ ਜਿੱਥੇ ਪੰਜਾਬੀ ਵੀ ਲੱਗੇ ਆ ਇਸੇ ਕੰਮ 'ਚ। ਹਾਂਜੀ ਸੁਖਬੀਰ, ਸੁਖਬੀਰ ਅਤਵਾਲ ਜੀ, ਹੈਲੋ। ਹਾਂ, ਸਭ ਜਗ੍ਹਾ ਹੁੰਦੀ ਹੈਗੀ ਆ, ਸਭ ਤੋਂ ਜ਼ਿਆਦਾ ਹੈਗੀ ਆ ਮੈਕਸੀਕੋ ਦੇ ਵਿੱਚ। ਓਕੇ ਓਕੇ, ਥੋੜ੍ਹਾ ਜਿਹਾ ਸੰਖੇਪ ਦੇ ਵਿੱਚ, ਕਿਉਂਕਿ ਅਸੀਂ ਬ੍ਰੇਕ ਦੇ ਵਿੱਚ ਜਾਣਾ, ਹੋਰ ਐਗਜੈਕਟਲੀ ਕੀ ਗੱਲ ਕਹਿਣੀ ਚਾਹੁੰਦੇ ਤੁਸੀਂ? ਔਰ ਦੂਜੀ ਗੱਲ ਹੈਗੀ ਆ ਕਿ ਜਿਹੜਾ ਹੈਗਾ ਕਿ ਅੰਧ ਵਿਸ਼ਵਾਸੀ ਅਤੇ ਬਾਬਿਆਂ ਦੇ ਪਿੱਛੇ ਲੱਗਣਾ, ਹੁਣੇ ਇੱਕ ਭਾਈ ਸਾਹਿਬ ਨੇ, ਵੀਰ ਜੀ ਨੇ ਦੱਸਿਆ ਸੀਗਾ ਕਿ ਉਹ ਇਹਨਾਂ ਨੂੰ ਰਾਧਾ ਸਵਾਮੀਆਂ ਨੂੰ ਬੜੀ ਅੱਛੀ ਤਰ੍ਹਾਂ ਜਾਣਦੇ ਨੇ ਜੀ, ਤੇ ਮੈਨੂੰ ਓਨੀ ਵਾਕਫੀਅਤ ਨਹੀਂ, ਪਰ ਮੈਨੂੰ ਇੰਨਾ ਪਤਾ ਕਿ ਇਸ ਵੇਲੇ ਜਿਹੜਾ ਰਾਧਾ ਸਵਾਮੀ ਦਾ ਹੈੱਡ ਹੈਗਾ ਆ ਤੇ ਇਸ ਵੇਲੇ ਜਿਹੜਾ ਪੰਜਾਬ ਗੌਰਮੈਂਟ ਦਾ ਪੋਲੀਟੀਕਲ ਹੈੱਡ ਹੈਗਾ ਆ, ਉਹ ਦੋਨੋਂ ਢਿੱਲੋਂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਜੀ, ਆਪਸ ਵਿੱਚ ਇਹਨਾਂ ਦਾ ਕਿੰਨਾ ਕੁ ਹੈਗਾ ਆ ਅੱਗੇ ਪਿੱਛੇ ਉਹ ਪਤਾ ਨਹੀਂ ਜੀ। ਜੀ ਮਿਹਰਬਾਨੀ ਸੁਖਬੀਰ ਜੀ, ਮੈਨੂੰ ਅੱਜ ਤੁਹਾਨੂੰ ਮੈਂ ਕੱਟਣਾ ਕਰ ਰਿਹਾ, ਕਿਉਂਕਿ ਸਮਾਂ ਲੈ ਰਹੇ ਸੀ ਤੁਸੀਂ, ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ, ਫਿਰ ਅਸੀਂ ਇੱਕ ਦੂਜੀ ਬ੍ਰੇਕ ਲਵਾਂਗੇ। ਹੈਲੋ। ਹੈਲੋ। ਹਾਂਜੀ ਹਾਂਜੀ, ਸੰਧੂ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਬੋਲ ਰਿਹਾ ਜੀ, ਬ੍ਰੈਂਪਟਨ ਤੋਂ, ਟੋਰਾਂਟੋ ਤੋਂ। ਹਾਂਜੀ ਹਾਂਜੀ ਹਰਜੀਤ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਕੀ ਵਿਚਾਰ ਰੱਖਣਾ ਚਾਹੁੰਦੇ ਤੁਸੀਂ ਸੰਖੇਪ ਦੇ ਵਿੱਚ? ਮੇਰੀ ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਆਪਣਾ ਜਿਹੜਾ ਵਿਚਾਰ ਹੈ ਬਿਲਕੁਲ ਸੰਖੇਪ ਦੇ ਵਿੱਚ, ਕਲੈਰਿਟੀ ਦੇ ਨਾਲ, ਕਾਈਂਡਲੀ ਬਾਕੀ ਦੇ ਨਾਲ ਸਾਂਝਾ ਕਰੋ। ਹਾਂਜੀ ਹਾਂਜੀ, ਮੇਰਾ ਵਿਚਾਰ ਕੋਈ ਨਹੀਂ ਸੰਧੂ ਸਾਹਿਬ, ਹਾਂਜੀ, ਅੱਜ ਦੇ ਮੁੱਦੇ ਤੇ, ਪਰ ਮੈਂ ਪ੍ਰੋਗਰਾਮ ਬੜਾ ਲੰਬੇ ਸਮੇਂ ਤੋਂ ਤੁਹਾਡਾ ਸੁਣਦਾ। ਹਾਂ ਹਾਂ, ਬਹੁਤ ਚੰਗਾ ਲੱਗਦਾ, ਮਿਹਰਬਾਨੀ ਜੀ। ਹਾਂਜੀ, ਅੱਜ ਨਾ ਮੈਂ ਤੁਹਾਡੇ ਦੇਖ ਕੇ ਮੈਨੂੰ ਪ੍ਰੋਗਰਾਮ ਬਹੁਤ ਖੁਸ਼ੀ ਹੋਈ ਆ, ਤੁਹਾਡੇ ਅੱਗੇ ਹੱਥ 'ਚ ਇੱਕ ਮੁੰਦੀ ਹੁੰਦੀ ਸੀ ਉਹ ਮੈਨੂੰ ਬੜੀ ਰੜਕਦੀ ਰਹਿੰਦੀ ਸੀ। ਮੇਰੇ ਕੀ ਪਾਈ ਸੀ ਜੀ? ਉਹ ਮੁੰਦਰੀ ਪਾਈ ਵੀ ਹੁੰਦੀ ਸੀ ਜੀ, ਤੁਹਾਡੀ ਅੰਗੂਠੀ 'ਚ। ਉਹ ਮੇਰੀ ਵੈਡਿੰਗ ਰਿੰਗ ਹੈ ਜੀ। ਉਹ ਨਹੀਂ, ਉਹ ਫਸਟ ਮੈਨੂੰ ਪਤਾ ਨਹੀਂ ਕੀ ਗੱਲ, ਮੈਨੂੰ ਬੜੀ ਰੜਕਦੀ ਰਹਿੰਦੀ ਸੀ, ਮੈਨੂੰ ਦੂਜੇ ਮੇਰੀ ਵੈਡਿੰਗ ਰਿੰਗ ਲਵਾ ਕੇ ਕਿਤੇ ਘਰੋਂ ਨਾ ਕਢਾ ਦਿਓ। ਪਰ ਅੱਜ ਮੈਨੂੰ ਬਹੁਤ ਖੁਸ਼ੀ, ਪਤਾ ਨੀ ਕੀ ਗੱਲ, ਮੈਨੂੰ ਉਸ ਉਂਗਲੀ 'ਚ ਜਿਹਦੇ ਹੁੰਦੀ ਆ ਨਾ, ਪਤਾ ਨੀ ਮੈਨੂੰ ਕੀ ਐਲਰਜੀ ਜੀ, ਮੈਨੂੰ ਚੰਗੀ ਨੀ ਲੱਗਦੀ। ਨਹੀਂ ਨਹੀਂ, ਉਹ ਹਾਲੀ ਵੀ ਹੈਗੀ ਆ ਉਹ, ਪਰ ਐਨੀਵੇ ਮੈਂ ਤੁਹਾਡੀ ਬੜੀ ਬਹੁਤ, ਮੈਨੂੰ ਪ੍ਰੋਗਰਾਮ ਤੁਹਾਡਾ ਬੜਾ ਚੰਗਾ ਲੱਗਦਾ। ਮਿਹਰਬਾਨੀ ਬੜੀ ਦੇਰ ਤੋਂ, ਮਿਹਰਬਾਨੀ ਜੀ, ਮਿਹਰਬਾਨੀ ਹਰਜੀਤ ਜੀ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਜਲਦ ਵਾਪਸ ਆ ਕੇ, ਇਹੋ ਹੀ ਮਸਲਾ ਵੀ ਸਮਾਜ ਦੇ ਵਿੱਚ ਇੰਨੀ ਬੇਚੈਨੀ ਕਿਉਂ ਆ, ਇਹਦੇ ਕੀ ਕਾਰਨ ਨੇ ਔਰ ਕੀ ਕਰਨ ਦੀ ਲੋੜ ਆ, ਇਹ ਆਪਾਂ ਮਸਲਾ ਇਸੇ ਤਰ੍ਹਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਵੱਧ ਰਹੀ ਸਮਾਜ ਦੇ ਵਿੱਚ ਜਿਹੜੀ ਬੇਚੈਨੀ ਆ, ਅਸ਼ਾਂਤੀ ਆ, ਉਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਕਾਫੀ ਚੰਗੇ ਵਿਚਾਰ ਸਾਡੇ ਦਰਸ਼ਕਾਂ ਦੇ ਇਸ ਮਸਲੇ 'ਤੇ ਆਏ ਆ। ਜੋ ਹੋ ਰਿਹਾ ਵਾ, ਮੇਰਾ ਖਿਆਲ ਆ ਕਿ ਇਸ ਦਾ ਸ਼ਾਇਦ ਇੱਕ ਕਾਰਨ ਨਹੀਂ, ਇਹਦੇ ਕਈ ਕਾਰਨ ਨੇ। ਸਮਾਜ ਦੇ ਇੱਕ ਇੱਕ ਕਰਕੇ ਜਿਹੜੇ ਸਾਰੇ ਅੰਗ ਆ, ਉਹ ਜਿਹੜੇ ਆ ਵਿੰਗਸ ਆ, ਉਹ ਢਹਿ ਰਹੇ ਨੇ। ਇਹ ਕਾਫੀ ਚਿੰਤਾ ਦਾ ਵਿਸ਼ਾ ਵਾ, ਜਿਸ ਬਾਰੇ ਸਾਨੂੰ ਕਈ ਲੈਵਲਸ 'ਤੇ ਮੇਰੇ ਖਿਆਲ ਵਿਚਾਰ ਚਰਚਾ ਕਰਨ ਦੀ ਲੋੜ ਆ। ਇਹ ਸਾਰੇ ਕੁਝ ਕਿਸੇ ਲੈਵਲ 'ਤੇ ਤਾਂ ਸ਼ਾਇਦ ਕਾਨੂੰਨੀ ਮਸਲੇ ਵੀ ਜਿਹੜੇ ਆ, ਕਿਸੇ ਲੈਵਲ 'ਤੇ ਜ਼ਿਆਦਾ ਨੈਤਿਕ ਇਸ਼ੂਜ਼ ਆ, ਪਰ ਜ਼ਿਆਦਾ ਜਿਹੜੇ ਆ ਮੇਰੇ ਖਿਆਲ ਸਮਾਜਿਕ ਇਸ਼ੂਜ਼ ਨੇ। ਇਸ ਮਸਲੇ 'ਤੇ ਆਉਣ ਤੋਂ ਪਹਿਲਾਂ ਮੈਨੂੰ ਪਤਾ ਕਾਫੀ ਸੱਜਣ ਸਾਡੇ ਨਾਲ ਨੇ, ਮੈਂ ਗੱਲ ਕਰਨੀ ਚਾਹੁੰਦਾ ਵਾਂ ਇੱਕ ਈਮੇਲ ਦੀ, ਜੋ ਸਾਨੂੰ ਪ੍ਰਭ ਨੂਰ ਸਿੰਘ ਗਦਰੀ ਕੈਲੀਫੋਰਨੀਆ ਤੋਂ ਉਹਨਾਂ ਨੇ ਭੇਜੀ ਆ। ਉਹ ਕਈ ਵਾਰ ਕਹਿੰਦੇ, ਮੈਂ ਕੋਸ਼ਿਸ਼ ਕਰਦਾ ਰਹਿੰਦਾ ਸ਼ੋਅ ਦੇ ਵਿੱਚ ਕਾਲ ਕਰਨ ਨੂੰ, ਲੇਕਿਨ ਪ੍ਰਭ ਨੂਰ ਸਿੰਘ ਗਦਰੀ ਦੀ ਕਾਲ ਜਿਹੜੀ ਆ ਉਹ ਨਹੀਂ ਲੱਗ ਰਹੀ। ਸੋ ਉਹਨਾਂ ਨੇ 3-4 ਮਸਲਿਆਂ 'ਤੇ ਆਪਣੇ ਵਿਚਾਰ ਭੇਜੇ ਆ। ਇੱਕ ਮਸਲਾ 'ਤੇ ਉਹਨਾਂ ਨੇ ਇਹ ਕਿਹਾ ਵਾ ਕਿ ਸਾਡੇ ਜਿਹੜਾ ਇੱਕ ਦਿਨ ਅੱਗੇ ਆਪਾਂ ਮਸਲਾ ਡਿਸਕਸ ਕੀਤਾ ਸੀਗਾ ਕਿ ਜਿਹੜੇ ਪੋਲੀਟੀਕਲ ਸਿਆਸੀ ਲੀਡਰ ਆ, ਉਹਨਾਂ ਦੀ 2 ਟਰਮ ਤੋਂ ਵੱਧ ਟਰਮ ਨਹੀਂ ਹੋਣੀ ਚਾਹੀਦੀ। ਜਿਵੇਂ ਅਮੈਰੀਕਾ ਦੇ ਵਿੱਚ ਸਿਸਟਮ ਆ ਵੀ ਪ੍ਰੈਜੀਡੈਂਟ ਜਿਹੜਾ ਵਾ 3 ਵਾਰੀ ਇਲੈਕਟ ਨਹੀਂ ਹੋ ਸਕਦੇ, ਉਹ ਕਹਿੰਦੇ ਆ ਕਿ ਇਹ ਸ਼ਾਇਦ ਗਲਤ ਆ। 3 ਵਾਰੀ ਵੀ ਜੇ ਕੋਈ ਚੰਗਾ ਇਨਸਾਨ ਆ, ਜੇ ਲੋਕ ਉਹਨੂੰ ਚਾਹੁੰਦੇ ਆ, ਤਾਂ ਉਹਨੂੰ 3 ਵਾਰੀ ਵੀ ਇਲੈਕਟ ਹੋਣ ਦੇਣਾ ਚਾਹੀਦਾ ਵਾ। ਪਰ ਫਿਰ ਇਹ 'ਚ ਪ੍ਰਭ ਨੂਰ ਗੱਲ ਉਹ ਹੀ ਹੋਜੂਗੀ ਕਿ ਫਿਰ ਲੋਕ ਜਿਹੜੇ ਆ ਉਹ 40-40 50-50 ਸਾਲ ਸੱਤਾ ਦੇ ਵਿੱਚ ਕਾਇਮ ਰਹਿਣਗੇ। ਉਹਨਾਂ ਨੇ ਹੋਰ ਵੀ ਕੁਝ ਗੱਲਾਂ ਲਿਖੀਆਂ ਵਾ, ਉਹ ਮੈਂ ਕਿਸੇ ਦਿਨ
ਹੋਰ ਇਸ ਸ਼ੋਅ ਦੇ ਵਿੱਚ ਸਾਰੀਆਂ ਗੱਲਾਂ ਜਿਹੜੀਆਂ ਵਾ ਉਹ ਦੁਬਾਰਾ ਲੈ ਕੇ ਆਉਂ, ਕਿਉਂਕਿ ਕਾਫੀ ਕਾਲਰ ਜਿਹੜੇ ਆ ਉਹ ਹੋਲਡ ਕਰ ਰਹੇ ਆ। ਜਿਹੜੇ ਕੁਝ ਸਾਡੇ ਨਾਲ ਸੱਜਣ ਜੁੜੇ ਆ ਦੇਖਦੇ ਆ ਉਹਨਾਂ ਦਾ ਅੱਜ ਦੇ ਮਸਲੇ ਤੇ ਕੀ ਵਿਚਾਰ ਹੈ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਹਰਪ੍ਰੀਤ ਬੋਲ ਰਿਹਾ ਜੀ। ਹਾਂਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਹਾਂਜੀ ਮੈਂ ਡਿਸਕਸ ਕਰਨਾ ਚਾਹੂੰਗਾ ਇਹ ਟੌਪਿਕ ਦੇ ਰਿਲੇਟਡ ਵੀ ਹੈਗਾ ਉਹ ਇਸ਼ੂ ਤੇ ਜਿਹੜਾ ਲਾਸਟ ਟੌਪਿਕ ਹੈਗਾ ਸੀ ਕਿ ਜਿਹੜੀ ਟ੍ਰਿਪਸ ਹੋ ਰਹੇ ਆ ਮਿਨਿਸਟਰਸ ਦੇ ਅਮਰੀਕਾ ਕੈਨੇਡਾ ਦੇ ਵਿੱਚ ਜੀ, ਤੇ ਮੈਨੂੰ ਇੱਕ ਵਨ ਆਫ ਦੀ ਇਵੈਂਟ ਤੇ ਮੌਕਾ ਮਿਲਿਆ ਕੈਲੀਫੋਰਨੀਆ ਚ ਜਾਣ ਦਾ। ਹਾਂਜੀ, ਕਿਸੇ ਨੇ ਇਨਵਾਈਟ ਕੀਤਾ ਸੀ ਤੇ ਉੱਥੇ ਲੋਕਾਂ ਨੇ ਕਾਫੀ ਮਤਲਬ ਗੁੱਡ ਕੁਐਸਚਨ ਪੁੱਛੇ ਸਿਸਟਮ ਬਾਰੇ ਕਿ ਆਹ ਕੋਈ ਬੇਸਿਕ ਕੰਮ ਨਹੀਂ ਹੁੰਦੇ ਲੋਕਲ ਲੈਵਲ ਤੇ ਜੀ, ਤੇ ਰਿਸਪੋਂਸ ਉਹਨਾਂ ਨੇ ਫਿਰ ਆਪਣੇ ਤਿੰਨ ਮਿਨਿਸਟਰਸ ਹੈਗੇ ਸੀ ਉਹਨਾਂ ਨੇ ਆਪਣੇ ਰਿਸਪੋਂਸ ਦਿੱਤੇ ਤੇ ਮੈਂ ਤੇ ਸ਼ੌਕ ਹੋਇਆ ਪਹਿਲੇ, ਕਿਉਂਕਿ ਉਹਨਾਂ ਦਾ ਰਿਸਪੋਂਸ ਹੈਗਾ ਸੀ ਉਹ ਬੇਸਿਕਲੀ ਉਹਨਾਂ ਦੀ ਆਲਮੋਸਟ ਸਪੀਚ ਡੇਢ ਘੰਟੇ ਚੱਲੀ ਸੀ ਤਿੰਨ ਮਿਨਿਸਟਰਸ ਦੀ, ਤੇ ਉਹਨਾਂ ਦਾ ਰਿਸਪੋਂਸ ਬੇਸਿਕਲੀ ਇਹ ਹੈਗਾ ਸੀ ਕਿ ਬਈ ਸਾਨੂੰ ਤੇ ਲੋਕ ਆ ਕੇ ਕੰਮ ਕਹਿੰਦੇ ਹੈਗੇ ਆ ਕਿ ਸਾਨੂੰ ਕੋਈ ਇੱਕ ਕੰਮ ਆ ਗਿਆ ਕਿ ਕੋਈ ਕਿਹਦਾ ਕੋਈ ਕੇਸ ਹੈਗਾ ਸੀ ਕੋਈ ਟਿੰਗ ਦਾ ਇਗਜ਼ਾਮ ਤੇ ਉੱਥੇ ਕੋਈ ਕੇਸ ਬਣਿਆ ਤੇ ਉਹ ਅਗਲਾ ਕਹਿੰਦਾ ਕਿ ਬਈ ਆਹ ਮੇਰੇ ਮੁੰਡੇ ਨੂੰ ਪਾਸ ਕਰ ਦਿਓ ਜੀ, ਤੇ ਫਿਰ ਉਹਦੀਆਂ ਹੈਗੀਆਂ ਸੀ 150 ਵੋਟਸ ਉਹ ਅਸੀਂ ਗਵਾ ਨਹੀਂ ਸਕਦੇ ਫਿਰ ਅਸੀਂ ਮਤਲਬ ਉਹਦਾ ਕੰਮ ਕਰ ਦਿੰਦੇ ਹੈਗੇ ਹਾਂ, ਤੇ ਫਿਰ ਉਹਨਾਂ ਦਾ ਬੇਸਿਕ ਰਿਸਪੋਂਸ ਇਹ ਹੈਗਾ ਸੀ ਕਿ ਬਈ ਤੁਸੀਂ ਸਾਨੂੰ ਕੰਮ ਕੋਈ ਕਿਹਾ ਨਾ ਕਰੋ ਤੇ ਇਹ ਫਿਰ ਚੀਜ਼ਾਂ ਠੀਕ ਹੋ ਜੂਗੀਆਂ ਤੇ ਇਹ ਚੀਜ਼ਾਂ ਮਤਲਬ ਕਿਉਂਕਿ ਹਾਈ ਕੋਈ ਲਾਅ ਨਹੀਂ ਚੇਂਜ ਕਰ ਸਕਦੇ ਬੇਸਿਕਲੀ ਇਸ਼ੂਜ਼ ਨਹੀਂ ਡਿਸਕਸ ਕੀਤੇ ਉਹਨਾਂ ਨੇ ਐਵੇਂ ਇੰਡੀਵਿਜੂਅਲ ਜਿਹੜੇ ਕੰਮ ਆ ਉਹਨਾਂ ਦੇ ਬਾਰੇ ਗੱਲ ਕੀਤੀ। ਹਾਂਜੀ ਹਾਂਜੀ ਬੇਸਿਕ ਉਹਨਾਂ ਦਾ ਇਹੋ ਹੀ ਰਿਸਪੋਂਸ ਹੈਗਾ ਸੀ ਕਿ ਬਈ ਸਾਡੇ ਕੋਲ ਕੋਈ ਇੰਨੀ ਪਾਵਰਸ ਨਹੀਂ ਹੁੰਦੀਆਂ ਤੇ ਅਸੀਂ ਕੁਛ ਨਹੀਂ ਚੇਂਜ ਕਰ ਸਕਦੇ ਤੂੰ ਹੀ ਆਪਣੇ ਪਰਸਨਲ ਕੰਮ ਹੋਏ ਤੇ ਉਹ ਅਸੀਂ ਵੇਖ ਲਿਆ ਕਰਾਂਗੇ ਤੇ ਫਿਰ ਜੋ ਜਿਹੜਾ ਬਾਕੀ ਦੀ ਹੈਗੀ ਆ ਸਿਸਟਮ। ਫਿਰ ਉਹਨਾਂ ਨੇ ਇੱਕ ਚੀਜ਼ ਹੋਰ ਸ਼ੌਕਿੰਗ ਉਹਨਾਂ ਨੇ ਰਿਸਪੋਂਸ ਦਿੱਤਾ ਹੈਗਾ ਸੀ ਉਹਨਾਂ ਨੇ ਕਿਹਾ ਸੀ ਅੱਛਾ ਜੀ ਤੁਹਾਨੂੰ ਇੱਥੇ ਕੋਈ ਫੜ ਲੂਗਾ ਜੀ ਜੇਲ੍ਹ 'ਚ ਅਮੈਰੀਕਾ ਦੇ ਵਿੱਚ ਤੁਹਾਨੂੰ ਕੋਈ ਛੜਾ ਦੂਗਾ ਜੀ, ਵੇਖੋ ਜੀ ਅਸੀਂ ਤੁਹਾਨੂੰ ਉੱਥੇ ਛੜਾ ਸਕਦੇ ਹੈਗੇ ਹਾਂ। ਤੇ ਮਤਲਬ ਉਹ ਬੇਸਿਕਲੀ ਤੁਹਾਨੂੰ ਦੱਸ ਰਹੇ ਸੀ ਕਿ ਇੱਕ ਮਾੜੇ ਸਿਸਟਮ ਦੇ ਮਤਲਬ ਮਾੜੇ ਬੈਨੀਫਿਟਸ ਵੀ ਹੈਗੇ ਆ। ਮਨੋ ਤੇ ਅੰਦਰੋਂ ਤੇ ਲੋਕਾਂ ਨੂੰ ਪਤਾ ਹੈਗਾ ਸੀ ਕਿ ਇਹ ਚੀਜ਼ ਆ ਵਾ ਉਹ ਫਿਰ ਮੇਨ ਬੇਸਿਕਲੀ ਫੋਕਸ ਕਰਦੇ ਹੋ ਕਿ ਚਲੋ ਅਸੀਂ ਆਪਣਾ ਕੰਮ ਕਢਾਈਏ ਬਾਕੀ ਰਿਲੇਸ਼ਨਸ਼ਿਪਸ ਦੇ ਕਰਕੇ ਰਿਲੇਸ਼ਨਸ਼ਿਪਸ ਕਰਕੇ ਬੰਦਾ ਕੋਈ ਮਾੜੀ ਗੱਲ ਕਹਿੰਦਾ ਵੀ ਨਹੀਂ। ਕੋਈ ਅੱਜ ਦੇ ਮਸਲੇ ਤੇ ਗੱਲ ਕਰਨੀ ਚਾਹੁੰਦੇ ਹਰਪ੍ਰੀਤ? ਹਾਂਜੀ ਇਹੋ ਹੀ ਚੀਜ਼ ਅਟੈਚ ਕਰਨਾ ਚਾਹੁੰਦਾ ਸੀ ਅੱਜ ਦੇ ਮਸਲੇ ਦੇ ਨਾਲ ਕਿ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਕਿ ਬੇਸਿਕ ਉਹ ਸੈਂਸਿਟੀਵਿਟੀ ਨਹੀਂ ਜਾਣਦੇ ਹੈਗੇ ਉਹ ਮਤਲਬ ਇਹ ਚੀਜ਼ਾਂ ਦੀ ਕੇਅਰ ਹੀ ਨਹੀਂ ਕਰਦੇ। ਉਹਨਾਂ ਨੂੰ ਸਿਰਫ ਹੈਗਾ ਵਾ ਕਿ ਜੇ ਵੋਟਸ ਮਿਲਦੇ ਹੋਣ ਮੇ ਵੀ ਹੁਣ ਜਿਸ ਤਰ੍ਹਾਂ ਹੁਣ ਕਈ ਜਿਸ ਤਰ੍ਹਾਂ ਡੇਰੇ ਜਾਂ ਕੋਈ ਬਾਬੇ ਹੈਗੇ ਆ ਉਹ ਕਹਿੰਦੇ ਵੀ ਸਾਡੇ ਕੋਲ ਲੱਖ ਵੋਟਸ ਹੈਗੀ ਆ ਜੀ, ਤੇ ਮੈਨੂੰ ਇਹ ਵੀ ਲੱਗਦਾ ਹੈਗਾ ਕਿ ਉਹ ਭਾਵੇਂ ਇਹਨਾਂ ਨੂੰ ਕਹਿਣਗੇ ਵੀ ਤੁਸੀਂ 3-4 ਬੰਦੇ ਮਾਰ ਦਿਓ ਉਹ ਇਹ ਵੀ ਕਰਨ ਨੂੰ ਤਿਆਰ ਹੋ ਜਾਊਗੇ। ਬਿਲਕੁਲ, ਮਿਹਰਬਾਨੀ ਦੇਖਦੇ ਹਾਂ ਬਾਕੀ ਦਰਸ਼ਕਾਂ ਦਾ ਇਸ ਮਸਲੇ ਬਾਰੇ ਕੀ ਨਜ਼ਰੀਆ ਵਾ। ਸਮਾਂ ਸਾਡੇ ਕੋਲ ਸਿਰਫ 2 ਮਿੰਟ ਰਹਿ ਗਿਆ ਵਾ, ਮੇਰੇ ਖਿਆਲ 2 ਜਾਂ 3 ਕਾਲਸ ਅਸੀਂ ਹੋਰ ਲੈ ਸਕਾਂਗੇ। ਹੈਲੋ, ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਅਜੀਤ ਸਿੰਘ ਸੂਰ ਬੋਲਦਾ ਕੈਲੀਫੋਰਨੀਆ। ਹਾਂਜੀ ਅਜੀਤ ਸਿੰਘ ਜੀ, ਥੋੜਾ ਜਿਹਾ ਬਰੀਫ ਕਾਈਂਡਲੀ। ਬਿਲਕੁਲ ਜੀ ਬਿਲਕੁਲ, ਬੇਨਤੀ ਹੈ ਜੀ, ਅੱਜ ਦਾ ਜੋ ਮਾਹੌਲ ਹੈ ਦੁਨੀਆ ਦੀ ਦੌੜ ਭੱਜ ਲੱਗੀ ਆ, ਮੈਂ ਤੁਹਾਤੋਂ ਮੂਹਰੇ ਤੁਸੀਂ ਮੇਰੇ ਤੋਂ ਮੂਹਰੇ, ਤੇ ਦੂਸਰਾ ਜਿਹੜਾ ਹੈਗਾ ਤੁਸੀਂ ਅੱਜ ਕੱਲ ਦੇਖਦੇ ਆ ਵੀ ਅੱਜ ਜਿਹੜਾ ਪਿਆਰ ਹੈ ਪਿਆਰ ਨਹੀਂ ਰਿਹਾ, ਭਾਈਚਾਰੇ ਦਾ ਪਿਆਰ ਨਹੀਂ ਰਿਹਾ, ਪਰਿਵਾਰ ਨਾਲ ਪਿਆਰ ਨਹੀਂ ਰਿਹਾ, ਰੱਬ ਤੋਂ ਅਸੀਂ ਦੂਰ ਜਾ ਰਹੇ ਹਾਂ, ਪਰਮਾਤਮਾ ਅਸੀਂ ਦੂਰ ਜਾ ਰਹੇ ਹਾਂ। ਇੱਕ ਰੱਬ ਹੀ ਐਸਾ ਚੀਜ਼ ਹੈ ਜਿਹੜਾ ਸਾਨੂੰ ਆਪਸ ਮੇਲ ਮਿਲਾਪ ਕਰਾ ਸਕਦਾ। ਦੂਜੀ ਜਿਹੜੀ ਤੁਸੀਂ ਆਪਾਂ ਕਰਦੇ ਨਾ ਜਿਹੜੀ ਆ ਡੇਰਿਆਂ ਦੀ ਜਾਂ ਹੋਰ ਗੱਲਾਂ ਦੀ ਗੱਲਬਾਤ ਕਰਦੇ ਹਾਂ, ਭਾਈ ਸਾਹਿਬ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ 430 ਸਫ਼ੇ ਹਨ, ਉਹ 'ਚ ਪੂਰਾ ਲਿਖਿਆ ਗੁਰੂ ਨਾਨਕ ਸਾਹਿਬ ਨੇ ਜਨਮ ਤੋਂ ਲੈ ਕੇ ਮਰਨ ਤੇ ਸਾਰੇ ਹੀ ਅੱਛਾਈਆਂ ਚੰਗਿਆਈਆਂ ਗੁਰੂ ਨੂੰ ਮਿਲਦੀਆਂ ਰੱਬ ਨੂੰ ਮਿਲਦੀਆਂ ਸਾਰੀਆਂ ਗੱਲਾਂ ਉਹਦੇ ਵਿੱਚ ਅਸੀਂ ਲਿਖੀਆਂ ਗਈਆਂ ਜੀ ਜੀ, ਪਰ ਅਸੀਂ ਸਿਰਫ ਪੜ੍ਹ ਕੇ ਅੱਗੇ ਚੱਲ ਜਾਈਦਾ। ਅੱਜ ਗੁਰਦੁਆਰਾ ਸਾਹਿਬ ਆ ਕੀ ਹਾਲ ਹੈਗਾ, ਤੁਸੀਂ ਵੀ ਗੁਰਦੁਆਰਾ ਸਾਹਿਬ ਜਾਂਦੇ ਆ, ਰੋਜ਼ ਲੜਾਈਆਂ ਝਗੜੇ ਕੁਝ ਨਾ ਕੁ ਮਾਰ ਕੁੱਟ ਸਿਰ ਚਿਹਰਾ ਸਾਰਾ ਇਹ ਸਾਰੀਆਂ ਸਾਡੇ ਅਸਰ ਕਰ ਰਹੀਆਂ, ਸਾਡੇ ਪਰਿਵਾਰਾਂ ਦੇ ਅਸਰ ਕਰ ਰਹੀਆਂ। ਇਸੇ ਕਰਕੇ ਅੱਜ ਦਾ ਜਿਹੜਾ ਨੌਜਵਾਨ ਤਬਕਾ ਆ ਉਹ ਗੁਰਦੁਆਰਾ ਸਾਹਿਬ ਤੋਂ ਦੂਰ ਜਾ ਰਿਹਾ।
ਸਾਡੀ ਕਮਜ਼ੋਰੀ ਆ, ਅਸੀਂ ਇਸ ਕਮਜ਼ੋਰੀ ਨੂੰ ਦੂਰ ਕਰ ਸਕਦੇ ਹਾਂ ਜੇ ਅਸੀਂ ਰੱਬ ਦੇ ਨਾਲ ਮੇਲ ਮਿਲਾਪ ਕਰਾਂਗੇ ਤਾਂ, ਅਤੇ ਰੱਬ ਦੇ ਬਾਰੇ ਉਚਾਰੀ ਕਰਾਂਗੇ। ਜਿਵੇਂ ਮੈਂ ਇੱਕੋ ਸਵਾਲ ਤੁਹਾਡੇ ਨਾਲ ਸਲੋਕ ਦੱਸ ਕੇ ਮੈਂ ਬੰਦ ਕਰ ਦੇਣਾ। ਇਹ 'ਚ ਗੁਰੂ ਗ੍ਰੰਥ ਸਾਹਿਬ ਲਿਖਿਆ ਵੀ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਨਾਸ, ਹਰੀ ਕਿਰਪਾ ਦੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਵਾਹਿਗੁਰੂ। ਮੈਂ ਇੰਨੀ ਗੱਲ ਕਹਿੰਦਾ ਆਪ ਜੀ ਮਿਹਰਬਾਨੀ, ਬਿਲਕੁਲ ਠੀਕ ਕਿਹਾ ਤੁਸੀਂ। ਸਾਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਇਨਫੈਕਟ ਜੋ ਉੱਥੇ ਲਿਖਿਆ ਵਾ ਉਹਦੇ ਉਹਨਾਂ ਗੱਲਾਂ 'ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਅਸੀਂ ਆਪਣੀ ਲਾਈਫ ਦੇ ਵਿੱਚ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰੀਏ, ਸਿਰਫ ਐਵੇਂ ਪੜ੍ਹ ਕੇ ਉਹਨਾਂ ਨੂੰ ਨਜ਼ਰਅੰਦਾਜ਼ ਨਾ ਕਰ ਦਈਏ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਹਾਂਜੀ ਅਮਰ ਭਾਈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਗਲੋਬਲ ਟੀਵੀ, ਮਿਹਰਬਾਨੀ ਜੀ, ਕੌਣ ਬੋਲ ਰਹੇ? ਸੁਖਮਨਵੈਰ ਬੋਲਦਾ ਜੀ। ਮੈਂ ਤੁਹਾਨੂੰ 2 ਸਾਲ ਪਹਿਲਾਂ ਮਿਲਣ ਗਿਆ ਸੀਗਾ, ਅਸੀਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਕੰਮ ਕਰਦੇ ਸੀਗੇ, ਮੈਨੂੰ ਮਿਲੇ ਨਹੀਂ, ਪਰ ਸਾਡੇ ਅਪੋਜਿਟ ਬਹੁਤ ਵਧੀਆ ਇੱਕ ਪਲਾਜ਼ਾ ਬਣਿਆ ਉੱਥੇ, ਫਿਰ ਮੈਂ ਉੱਥੇ ਚਲਾ ਗਿਆ। ਓਕੇ ਓਕੇ, ਤੇ ਬਨਵੈਰ ਜੀ ਕੁਛ ਕਹਿਣਾ ਚਾਹੁੰਦੇ ਜੀ ਇਸ ਮਸਲੇ ਤੇ? ਅੱਜ ਮਸਲੇ ਤੇ ਭਾਈ ਹੁਣ ਕੀ ਕਹੀਏ, ਤੁਸੀਂ ਇਹ ਦੇਖੋ ਜਿਹੜੇ ਪਾਕਿਸਤਾਨ ਦੇ ਵਿੱਚ ਰਹਿਣ ਵਾਲੇ ਆ ਉਹ ਵੀ ਬਾਜਦੇ ਆ, ਦੂਜੇ ਗੇਲ ਲਿਆ ਜਾਂ ਕਿਵੇਂ ਆ ਇੱਥੇ। ਹੁਣ ਦੇਖੋ ਆਪਣੇ ਇੱਥੇ ਅਮਰੀਕਾ ਦੇ ਵਿੱਚ ਦੇਖੋ ਜਿੰਨੇ ਵੀ ਲੋਕਾਂ ਹੈਗੇ ਆ ਆਪਣੇ ਗੁਰਦੁਆਰੇ ਦੇ ਪ੍ਰਧਾਨ, ਇਹ ਕੀ ਕੰਮ ਕਰਦੇ ਹੈਗੇ, ਤੁਸੀਂ ਥੋੜ੍ਹੀ ਜਿਹਾ ਇਹਨਾਂ ਬਾਰੇ ਦੱਸੋ ਕੀ ਕਰਦੇ। ਬਿਲਕੁਲ, ਮੇਰਾ ਖਿਆਲ ਆ ਸਾਰੇ ਪਾਸੇ ਹੀ ਆਪਾਂ ਨੂੰ ਨਿਗਾਹ ਮਾਰਨੀ ਚਾਹੀਦੀ ਆ ਔਰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਿਵੇਂ ਸਾਡੇ ਪੁਰਖਾਂ ਨੇ ਸਾਨੂੰ ਕਿਹਾ ਵਾ ਉਹਨਾਂ ਦੇ ਨਕਸ਼ੇ ਕਦਮ 'ਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ ਅੱਜ ਇੰਨਾ ਹੀ। ਹੁਣ ਆਪਾਂ ਅਗਲੇ ਹਫ਼ਤੇ ਮਿਲਾਂਗੇ, ਆਪਣਾ ਤੁਸੀਂ ਵੀਕਐਂਡ ਇੰਜੋਏ ਕਰੋ, ਅਸੀਂ ਵੀ ਇੱਥੇ ਬਾਰਿਸ਼ ਦਾ ਆਨੰਦ ਮਾਣਦੇ ਹਾਂ। ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।